हाँ जी, मैं हाँ दलेल भमरा, हर मंगलवार की तरह अज भी सुनहरी यादा प्रोग्राम लैके तुहाडी सेवा विच हाजिर होया हाँ। पहला तो मेरे वालों सारे आकांक्षी टीवी देखने वाले वाहगुरू जी का खालसा, वाहगुरू जी की फतेह, सत श्री अकाल, जय गुरुदेव, सलाम अदाब जम्बो एंड अ वेरी वेरी गुड इवनिंग टू यू ऑल और गुड आफ्टरनून टू यू ऑल डिपेंडिंग ऑन वेयर यू आर वॉचिंग अ प्रोग्राम। तो होर सुनाओ, तुहाडा वीकेंड किस तरह गुजरिया? ते मेरा ते एक दो फंक्शन सन, फैमिली फंक्शन सन, उत्थे गया सीगा ते बड़ा अच्छा टाइम लंघिया उत्थे, और काफ़ी अपने कांसी टीवी व्यूअर्स दे नाल गलबात हुई। ते अज साडे कवीर सरबजीत सिंह चाना जी और अरविंदर कौर चाना जी, जो कि साडे इस कांसी टीवी दे रेगुलर व्यूअर्स हन, उन्हां दा 52nd वैडिंग एनीवर्सरी है। मेरे वालों, कांसी टीवी के सारे स्टाफ वालों, ट्रस्टीज वालों और ईस्ट अफ्रीकन एशियंस के ग्रुप वालों, सरबजीत सिंह चाना जी और रविंदर कौर चाना जी होना अ वेरी वेरी हैप्पी 52nd वैडिंग एनीवर्सरी। परमात्मा इन्हों तंदुरुस्तियां बख्शे, खुशियां बख्शे और इस तरह ही हर साल अपनी वैडिंग एनीवर्सरी मनाते रहन। ऐसी एक ते दूसरा होर बाकी जड़े जड़े वीर भैन भरावां दे हुण सारयां दे नां लैणा शुरू करां तां लिस्ट काफ़ी हो जांदी है। थैंक यू उन्हां सारयां दा जो मैनूं 3 दिन फ्राइडे, सैटरडे एंड संडे ये सारे मिले सन और इन्होंने कांसी टीवी दे प्रोग्राम्स बारे कई गल्लां बातां कीतियां। तां चलो हुण एक सारयां अग्गे तुहाडे हाथ जोड़ के गुजारिश है कि आपां प्रोग्राम नूं सुनहरी यादां दा प्रोग्राम ही रखीए, इहनूं दूसरे पोलिटिकल साइड वल बिल्कुल ना लैके जाइए। ते मेरी तुहाडे सारयां नूं हाथ जोड़ के गुजारिश है। तां चलो चलदे हां आपां अपने सुनहरी यादां दे प्रोग्राम वल। मेरियां तां सुनहरी यादां होई हन सवेर नूं उठते, जदों मंजे ते पहलां उठी दा सीगा ते सवेरे 5-6 बजे खूह वगण दी आवाज़, खूह दे कुत्ते दी टिक टिक, बलदां दीआं जोड़ियां दे घुंगरुआं दी आवाज़, जदों पिंडों जा रहे हुंदे हन खूह वल नूं जां खूह जोड़न वास्ते जां फिर हड़ां लई जां फिर गड्डे गुड्डे लै के जांदे हन खूहां नूं, उह और वह जो आवाज़ हुंदी है बलदां दे घुंगरुआं दी, बेलां दी, उन्हां दी अपना ही एक म्यूजिक हुंदा है जिहड़ा कि अज कल हुण तुहानूं सुणन विच कदी नहीं मिलदा। और वो खूह जोड़न दी, खूह वगदे दी, कुत्ते दी आवाज़ टिक टिक, पिछली बार जदों मैं इंडिया गया मैनूं तां किते भी सुणन नूं नहीं मिली, सारे बस ट्यूबवैल ही लगे हुए सन। ते इह हन सुनहरी यादां, और वो यादां जिहड़ियां किसी वेले असीं भी गोडी करन जांदे सीगे, कणक दी होई जां किसी होर चीज़ दी होई जां मूंगफली दी होई, ते उत्थे खत्तियां दे विच बैठ के जो रोटी पानी खाईदा सीगा ओ धुप्पे खाण दा नज़ारा ही कोई होर सीगा। परौठे निंबू दे चारना जां अंब दे चारना गंढा होना नाल, फिर दही, लस्सी और किसे किसे वेले मक्की दी रोटी ते साग, दही, लस्सी और केड़े केड़े मेरे वीरां भैणां भरावां नूं चेता होगा कि जिन्हां ने मक्की दीआं रोटियां, जिन्हां दे विच मूलियां नूं कद्दूकस करके पाया हुंदा सीगा और उन्हां दे विच थोड़ी बहुती मेथी भी हुंदी सी, ये कोई कोई बनाउंदे हुंदे सन पर जिन्हां जिन्हां ने बनाईयां और जिन्हां जिन्हां ने खाधियां हन उन्हां नूं काफ़ी याद होवेगा इस बारे कि उन्हां दा स्वाद की हुंदा है। स्पैशली जदों खेतां दे विच कई खूह तों कई थोड़ा डिस्टेंस दूर जदों बैठ के खत्तियां विच जदों अपने गोडी गोडी करदे ते उदों उत्थे ही खाण नूं मिलदा है। ते इन्नी गर्मी दे विच किसे वेले
चाह का गिलास वो पी लेना तो वह गर्मी नहीं लगनी सगो थोड़ी जी ठंड महसूस होने लग पी सी। तो साढ़े एक पहले कॉलर जुड़ चुके हैं, वेलकम है जी उन्हों का। तुसी कौन बोल रहे हो और कितों बोल रहे जी? हाँ जी भंवरा साहब, मैं गुरदेव सिंह भूगल बोल रहा पिंडवर तो, तुहानू ते तुहाडे सारे स्टाफ नू, मोमी साहब नू, तुहाडे सारे दर्शकों नू गुरदेव सिंह भूगल वालों आदाब नमस्कार सत श्री अकाल जय गुरुदेव जंबो ते वाहिगुरु जी का खालसा वाहिगुरु जी की फतेह। जी होर सुनाओ वीर जी, तुहाडा की हाल चाल है, तुहाडा पिछला हफ्ता किदां गुजरिया? हाँ चल बिल्कुल ठीक हो जी, रिटायर होए हैं कदे मोमी साहब नाल गल हुई है, कदे गार्डन दे विच बह जाईदा अद्धा घंटा फिर अंदर आ जाईदा। अच्छा जी, माड़ा जिहा प्रोग्राम देख लिया फिर गार्डन चले जाओ, थोड़े साल पहला दी गल्लां हुण नहीं उदा। अच्छा। उदा फुल फल बथेरे लगे रहिंदे आ। ठीक है जी, ठीक है। मैं कहा शायद हो सकता होवे कि किसी वेले जिहड़े आपां थोड़ा बहुता टाइम इंडिया दे विच गुजार के आए हैं ना, तो उन्होंने होंगे भी मिर्चा मुर्चा ला लीए, टमाटर वगैरह ला लीए, जिदा इंडिया च लाते होंगे। हाँ जी, वाइफ कर लेंदी सी इदा, धनिया लाना ते पालक लाउणी ते गंढे जे वो इदा। मैनू इना शौक नहीं है पर मैनू करना पैंदा सीगा ते वाइफ दे कहे ते फिर सोहना भी लगना भी ताजे कट्ठे पट के खाने दाल नाल। हाँ जी, हाँ जी। पर हुण उहनां कोल भी नहीं हुंदा, उहनां नूं भी बहुत कुछ वा जी जी। ते कुछ उम्र का भी अंदाजा होंदा ते कई बीमारियां ते इदां ही हुण भंवरा साहब ਉਹ ਗੱਲ ਨਹੀਂ ਜਿਹੜੀ ਪਹਿਲਾਂ ਸੀ ਜਾਣੀ। ਬਿਲਕੁਲ ਸਹੀ ਗੱਲ ਤੁਹਾਡੀ, ਹਾਂਜੀ ਹੈ ਕਿ ਨਾ ਜੀ। ਹਾਂ ਜੀ ਜੀ, ਤੇ ਉੱਦਾਂ ਚਲੋ ਸਮਾਂ ਟੱਪ ਹੀ ਜਾਂਦਾ ਹੈ ਨਾ ਜੀ, ਤੇ ਟਾਈਮ ਪਾਸ ਹੋ ਜਾਂਦਾ, ਸੋਹਣਾ ਹੋ ਜਾਂਦਾ, ਉਹਦਾ ਸ਼ੁਕਰ ਕਰੀਏ ਹਮੇਸ਼ਾ। ਬਿਲਕੁਲ ਜੀ, ਹੈ ਨਾ ਜੀ। ਤੇ ਹੋਰ ਅੱਜ ਸਾਨੂੰ ਕੀ ਸੁਣਾਓਗੇ ਤੁਸੀਂ? ਅੱਜ ਮੈਂ ਤੁਹਾਨੂੰ ਆਪਣੇ ਸੁਨਹਿਰੀ ਯਾਦਾਂ ਦੇ ਵਿੱਚੋਂ ਭੰਵਰਾ ਸਾਹਿਬ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਜਿਹੜਾ ਆਪਣਾ ਇੰਡੀਆ ਹੈ ਨਾ, ਭਾਰਤ ਹੈ ਨਾ, ਇਹਦੇ ਵਿੱਚ ਬਲਾਇੰਡ ਫੇਥ ਜਿਹਨੂੰ ਅੰਧ ਵਿਸ਼ਵਾਸ ਬਹੁਤ ਕਹਿੰਦੇ ਆ ਨਾ। ਹਾਂਜੀ, ਮੈਨੂੰ ਲੱਗਦਾ ਜਿੰਨਾ ਅੰਧ ਵਿਸ਼ਵਾਸ ਜਾਂ ਬਲਾਇੰਡ ਫੇਥ ਜਿਹਨੂੰ ਕਹਿੰਦੇ ਆ ਜਿੰਨਾ ਇੰਡੀਆ ਦੇ ਵਿੱਚ ਆ, ਮੈਨੂੰ ਲੱਗਦਾ ਦੁਨੀਆ 'ਚ ਨਹੀਂ ਹੋਣਾ ਕਿਤੇ ਨਹੀਂ ਹੋਣਾ। ਬਿਲਕੁਲ ਜੀ, ਸਹੀ ਗੱਲ ਤੁਹਾਡੀ, ਹਰ ਗੱਲ 'ਤੇ ਮਾੜੀ ਮਾੜੀ ਗੱਲ 'ਤੇ। ਅਤੇ ਉਹ 'ਤੇ ਮੈਂ ਤੁਹਾਨੂੰ ਇੱਕ ਸੁਨਹਿਰੀ ਯਾਦ ਸੁਣਾਉਣੀ ਆ ਜੀ ਜੀ। ਅਤੇ ਉਦੋਂ ਅਸੀਂ ਯੰਗ ਸੀਗੇ, ਮੇਰੀ ਉਦੋਂ ਉਹਦੀ ਉਮਰ ਲਗਭਗ 12 ਕੁ ਸਾਲ ਦੀ ਹੋਣੀ ਜਦੋਂ ਮੈਂ ਗੱਲ ਕਰਨ ਲੱਗਾ। ਅੱਛਾ ਜੀ। ਅਤੇ ਅਸੀਂ ਸੁਣਦੇ ਹੁੰਦੇ ਸੀਗੇ ਵੀ ਜਦੋਂ ਲਸ਼ਕ ਦੀ ਗੜਕਦੀ ਹੋਵੇ ਨਾ ਪੰਜਾਬ ਜਾਂ ਇੰਡੀਆ 'ਚ। ਹਾਂਜੀ। ਅਤੇ ਅਸੀਂ ਤਾਂ ਨਿਆਣੇ ਸੀਗੇ, ਅਸੀਂ ਕਿਹੜਾ ਸਾਰੀ ਇੰਡੀਆ ਦੇਖੀ ਸੀ, ਅਸੀਂ ਤਾਂ ਪੰਜਾਬ 'ਚ ਰਹਿੰਦੇ ਸੀਗੇ। ਹਾਂਜੀ ਹਾਂਜੀ। ਅਤੇ ਉਹ ਕਹਿੰਦੇ ਸੁਣਦੇ ਹੁੰਦੇ ਸੀਗੇ ਵੀ ਜਦੋਂ ਲਸ਼ਕ ਦੀ ਗੜਕਦੀ ਸੀ ਨਾ ਵੀ ਮਾਮਾ ਭਾਣਜਾ ਇਕੱਠੇ ਨਹੀਂ ਬਹਿ ਸਕਦੇ। ਹਾਂਜੀ। ਵੀ ਉਹ ਨਹੀਂ ਬੈਠਣਾ ਚਾਹੀਦਾ। ਹਾਂਜੀ। ਉਹ ਹੋਇਆ ਕੀ ਭੰਵਰਾ ਸਾਹਿਬ, ਹੋਇਆ ਕਿ ਸਾਨੂੰ ਛੁੱਟੀਆਂ ਸੀਗੀਆਂ ਤਾਂ ਮੈਂ ਨਾਨਕੀ ਚਲੇ ਗਿਆ। ਨਾਨਕੀ ਮੈਂ ਬਹੁਤਾ ਸਮਾਂ ਨਾਨਕੀ ਰਹਿੰਦਾ ਸੀਗਾ ਜ਼ਿਆਦਾ। ਅੱਛਾ ਜੀ। ਬਾਕੀ ਰਿਸ਼ਤੇਦਾਰਾਂ ਨਾਲੋਂ ਉੱਥੇ ਨਾਨਕੀ ਜ਼ਿਆਦਾ ਰਹਿੰਦਾ ਸੀ ਮੈਂ। ਹਾਂਜੀ। ਅਤੇ ਹੋਇਆ ਕਿ ਇੱਕ ਵਾਰੀ ਕੰਮ ਕਾਰ ਕਰਕੇ ਮਾਮੇ ਹੋਣੀ ਵੀ ਮੰਜੇ 'ਤੇ ਬੈਠੇ ਅਤੇ ਕੁਛ ਵੀ ਨਹੀਂ, ਮਾੜਾ ਜਿਹਾ ਉੱਦਾਂ ਬਦਲਵਾਈ ਸੀਗੀ ਤਾਂ ਬਿਲਕੁਲ ਨਹੀਂ ਸੀ ਪਤਾ ਕਿਸੇ ਨੂੰ ਵੀ ਇਹ ਲਸ਼ਕਰ ਦੀ ਗੜਕਣੀ ਸ਼ੁਰੂ ਹੋ ਜਾਣੀ ਆ। ਅਤੇ ਅਚਾਨਕ ਬਿਜਲੀ ਚਮਕੀ ਤਾਂ ਜ਼ੋਰ ਨਾਲ ਗੜਗੜ ਗੜਗੜ ਗੜ ਹੋਈ ਅਤੇ ਮੈਂ ਜਿਉਂ ਨੱਠਾ ਉੱਥੇ ਮੰਜੇ 'ਤੇ ਉੱਠ ਕੇ ਅੰਦਰ ਜਾ, ਪਿਛਲੇ ਅੰਦਰ ਜਾ ਕੇ ਮੰਜੇ ਥੱਲੇ ਜਾ ਵੜਿਆ ਪਾਂਘ ਦੇ ਮੈਂ। ਅੱਛਾ ਜੀ। ਹਾਂਜੀ। ਕਿਉਂਕਿ ਸੁਣਿਆ ਸੀਗਾ ਵੀ ਜਦੋਂ ਲਸ਼ਕੇ ਗੜੇ ਤਾਂ ਮਾਮਾ ਭਾਂਜਾ ਇਕੱਠੇ ਨਹੀਂ ਬੈਠਣੇ ਚਾਹੀਦੇ। ਬਿਲਕੁਲ। ਹੁਣ ਇਹ ਨਹੀਂ ਪਤਾ ਕਿੱਥੇ ਕਿੱਥੇ ਕਿਹੜੇ ਇਸ ਗੱਲ ਵਿੱਚ ਸੱਚਾਈ ਆ, ਇਹ ਨਹੀਂ ਪਤਾ ਮੈਨੂੰ। ਅਤੇ ਪਰ ਮੈਂ ਕੀਤਾ, ਮੈਂ ਵੀ ਉਹੀ ਜਿਹਾ ਸੁਣਿਆ ਸੀਗਾ ਵੀ ਜਦੋਂ ਲਸ਼ਕੇ ਗੜੇ ਵੀ ਮਾਮਾ ਭਾਂਜਾ ਇਕੱਠੇ ਨਾ ਬੈਠਿਆ ਕਰਨ, ਮੈਂ ਜਿਉਂ ਨੱਠਾ। ਹਾਂਜੀ, ਇਹ ਭਾਜੀ ਸਹੀ ਗੱਲ ਆ। ਇਹ ਆ ਮੇਰੇ ਨਾਲ ਖੁਦ ਨਾ ਆਪ ਇਦਾਂ ਹੋਈ ਇੱਕ ਵਾਰੀ। ਇਹ ਆ ਵੀ ਜਦੋਂ ਮੈਂ ਪੀਟਰਬਰਗ ਵਿੱਚ ਆਇਆ ਨਾ 1962 ਵਿੱਚ, ਹਾਂਜੀ, ਤਾਂ 1963 ਵਿੱਚ ਮੈਂ ਡਰਾਈਵਿੰਗ ਪਾਸ ਕਰ ਲਿਆ। ਹਾਲਾਂਕਿ ਅਫਰੀਕਾ ਦੇ ਵਿੱਚ ਚਲੋ ਮਾੜੀ ਮੋਟੀ ਜਿੱਦਾਂ ਬਾਹਰ ਚਲਾਈ ਜਾਈਦੀ ਸੀ ਉੱਥੇ ਕੌਣ ਪੁੱਛਦਾ, ਇੱਦਾਂ ਜਿੱਦਾਂ ਇੱਥੇ ਰੋੜਾਂ ਦੇ ਖੜਨਾ ਐਂ ਉੱਥੇ ਕੁਛ ਨਹੀਂ ਸੀ, ਮਾੜਾ ਮੋਟਾ ਜਾਣਦੇ ਸੀਗੇ ਵੀ ਇੱਦਾਂ ਚੱਲਣੀ ਗੱਡੀ। ਅਤੇ ਇੱਥੇ ਟੈਸਟ ਪਾਸ ਕਰਕੇ ਮੈਂ ਗੱਡੀ ਲਈ ਭੰਵਰਾ ਸਾਹਿਬ। ਉਹ ਸੁਨਹਿਰੀ ਯਾਦ ਇਹ ਆ ਕਿ ਪਹਿਲੀ ਕਾਰ 5 ਪਾਉਂਡ ਦੀ ਲਈ ਅਤੇ ਦੂਸਰੀ ਕਾਰ ਫਿਰ ਮੈਂ 6 ਕੁ ਮਹੀਨਿਆਂ ਬਾਅਦ 12 ਪਾਉਂਡ ਦੀ ਲਈ ਕਾਰ।
इन्नी कीमत सी। अजकल न्याणे ने बच्चों ने दसा भी 5 पाउंड की कार पहली मेरी कार से मेरे को फोटो भी उस कार की दूसरी कार ली 12 पाउंड की सी। बच्चे तो मन कहते इन्ने तो फिश एंड चिप्स भी नहीं आते। बिलकुल जी सही गल थी। हाँ जी बिलकुल। एक तीसरी होर तुहानू मैं याद आ, वह भी पीटरबरे की मैं तुहानू दसदा। हाँ जी। 1968 की गल आ, मेरा काका जिहड़ा स्पेन दे विच पूरा हो गया ना जी जी। करोने तो पहला जी जी। वो एक साल का सी सिर्फ। अच्छा जी। वो एक साल का सीगा ते असी कार दे विच बैठ के मैं ते मियां भी मैं ते वाइफ साडे असी लेस्टर नू तुर पए ते चलो लेस्टर जाके आईए। हाँ जी। ਤਾਂ ਇੱਥੇ ਗੁਰਦੁਆਰਾ ਨਹੀਂ ਸੀ, ਛੋਟਾ ਜਿਹਾ ਪਿੰਡ ਸੀ ਪੀਟਰਬਰਾ, ਹੁਣੇ ਸ਼ਹਿਰ ਬਣਿਆ। ਸ਼ਹਿਰ ਤੋਂ ਬਾਅਦ ਸਿਟੀ ਬਣੀ, ਬਹੁਤ ਇੰਨੇ ਸਾਲ ਲੱਗ ਗਏ ਅਤੇ ਇੱਥੇ ਪਿੰਡ ਨਿਕਲ ਜਿਹਾ ਸੀਗਾ, ਸ਼ਹਿਰ ਨਿਕਲ ਬਹੁਤ ਛੋਟਾ ਜਿਹਾ। ਅਤੇ ਅਸੀਂ ਕਾਰ 'ਚ ਬੈਠ ਕੇ ਅਤੇ ਅਸੀਂ ਲੈਸਟਰ ਨੂੰ ਤੁਰ ਪਏ ਅਤੇ ਅਸੀਂ A47 ਜਿਹੜੀ ਸਾਡੀ ਪੁਰਾਣਾ ਹੋਸਪਿਟਲ ਆ ਨਾ ਉਹਦੇ ਕੋਲ ਦੀ ਲੰਘਦੀ ਰੋਡ, ਮੈਂ ਜਦੋਂ ਉੱਥੇ ਪਹੁੰਚਿਆ ਨਾ ਉੱਥੇ ਪਹੁੰਚਿਆ ਤਾਂ ਇੱਕਦਮ ਅੱਜ ਕੱਲ੍ਹ ਇਹ ਕੰਮ ਬਹੁਤ ਘੱਟ ਵਾ। ਅੱਜ ਕੱਲ੍ਹ ਤਾਂ ਥੈਂ ਥੈਂ 'ਤੇ ਉਹ ਕੈਮਰੇ ਲੱਗੇ ਹੋਏ ਨੇ, ਫਲੈਸ਼ ਮਾਰਦੇ ਨੇ ਵੀ ਤੁਸੀਂ ਜੇ ਤੁਹਾਡੀ ਓਵਰ ਸਪੀਡਿੰਗ ਕਰ ਰਹੇ ਤੁਹਾਨੂੰ ਫਲੈਸ਼ ਮਾਰਨਾ ਤੁਹਾਨੂੂੰ ਫਾਈਨ ਲੱਗ ਜਾਣਾ। ਅਤੇ ਉਦੋਂ ਮੈਨੂੰ ਇੱਕਦਮ ਆ ਕੇ ਮੋਟਰਸਾਈਕਲ 'ਤੇ ਪੁਲਿਸ ਵਾਲਾ ਮੋਹਰੇ ਆ ਕੇ ਖੜ ਕੇ ਹੱਥ ਮਾਰ ਕੇ ਮੇਰੀ ਮੈਨੂੰ ਖੜਾ ਕਰ ਲਿਆ ਉਹਨੇ। ਹਾਂਜੀ। ਤਾਂ ਜਦ ਖੜਾ ਕਰ ਲਿਆ ਤਾਂ ਮੇਰੇ ਕੋਲ ਨੂੰ ਆ ਕੇ ਤਾਂ ਮੈਂ ਸ਼ੀਸ਼ਾ ਥੱਲੇ ਕਰ ਲਿਆ ਤਾਂ ਕਹਿੰਦਾ ਕਿੰਨੀ ਸਪੀਡ 'ਤੇ ਜਾ ਰਿਹਾ ਤੂੰ? ਕਹਿੰਦਾ ਤੈਨੂੰ ਪਤਾ ਤੂੰ ਓਵਰ ਸਪੀਡਿੰਗ ਕਰ ਰਿਹਾ? ਹਾਂਜੀ। ਮੈਂ ਕਿਹਾ ਉਹਨੂੰ ਮੈਂ ਸੱਚੀ ਦੱਸਿਆ, ਮੈਂ ਕਿਹਾ ਮੇਰੀ ਵਾਈਫ ਨਾਲ ਬੈਠੀ ਆ, ਮੇਰਾ ਕਾਕਾ ਮੈਂ ਤੁਹਾਨੂੰ ਦੱਸ ਕੇ ਹਟਿਆ ਜਿਹੜਾ ਸਪੇਨ ਪੂਰਾ ਹੋ ਗਿਆ ਉਹ 1 ਸਾਲ ਦਾ ਸੀ ਸਿਰਫ ਜੀ ਜੀ। ਅਤੇ ਮੈਂ ਕਿਹਾ ਇਹਨੂੰ ਦੁੱਧ, ਮੇਰੀ ਵਾਈਫ ਦੁੱਧ ਪਿਲਾਉਂਦੀ ਤਾਂ ਉਹ ਪੀਂਦਾ ਨਹੀਂ, ਜਿੱਦਾਂ ਬੱਚਾ ਕਈ ਵਾਰੀ ਨਹੀਂ ਪੀਣਾ ਹੁੰਦਾ ਅਤੇ ਮੈਂ ਕਿਹਾ ਮੈਂ ਉਹਨਾਂ ਗੱਲਾਂ ਕਰਨ ਲੱਗ ਪਿਆ ਫਿਰ ਰਹਿਣ ਦੇ, ਜੇ ਨਹੀਂ ਪੀਂਦਾ ਨਾ ਅਸੀਂ ਠਹਿਰ ਕੇ ਪਿਲਾ ਦੇ। ਮੈਂ ਕਿਹਾ ਉਹਨੇ 'ਚ ਮੈਂ ਕਿਹਾ ਮੇਰੀ ਸਪੀਡ ਜ਼ਿਆਦਾ ਹੋ ਗਈ ਹੋਣੀ ਆ, ਮੈਂ ਕਿਹਾ ਮੈਂ ਨਾ ਨਹੀਂ ਕਰਦਾ। ਅਤੇ ਸੁਨਹਿਰੀ ਯਾਦ ਇਹ ਯਾਦ, ਅਤੇ ਪੁਲਿਸ ਵਾਲਾ ਕਹਿੰਦਾ ਓਕੇ ਆਈ ਕੈਨ ਸੀ ਯੂਅਰ ਵਾਈਸ ਸ਼ੀ ਗੋਟ ਏ ਮਿਲਕ ਬੋਟਲ ਅਤੇ ਉਹ ਬੱਚੇ ਨੂੰ ਪੜਾਉਂਦੀ ਆ ਅਤੇ ਹੁਣ ਮੈਨੂੰ ਮਾਫ਼ ਕਰਦਾ, ਕਹਿੰਦਾ ਬੀ ਕੇਅਰਫੁਲ। ਅਤੇ ਅੱਜ ਕੱਲ੍ਹ ਤਾਂ ਇੱਦਾਂ ਹੈ ਹੀ ਨਹੀਂ। ਨਹੀਂ ਨਹੀਂ ਬਿਲਕੁਲ, ਮੁਆਫ਼ੀ ਵਾਲਾ ਤਾਂ ਕੰਮ ਹੀ ਨਹੀਂ, ਫਲੈਸ਼ ਹੋ ਗਏ ਜਦੋਂ ਤੁਹਾਨੂੰ ਫਾਈਨ ਹੋਣਾ ਹੀ ਹੋਣਾ ਜੀ। ਬਿਲਕੁਲ। ਮੈਨੂੰ ਥੋੜ੍ਹੇ ਜਿਹੇ ਦੇਰ ਹੋ ਗਏ, ਮੈਨੂੰ ਵੀ ਲੈਸਟਰ ਲੱਗੀ ਇੱਕ ਵਾਰੀ, ਉਹ ਕੈਮਰਾ ਮੈਨੂੰ ਦੇਖਿਆ ਨਹੀਂ, ਉਹ ਦਰਖਤ ਗਿਆ ਸੀ ਮੋਹਰੇ ਅਤੇ 100 ਪਾਉਂਡ ਫਾਈਨ ਹੋਏ ਅਤੇ 3 ਪੁਆਇੰਟਸ ਵੀ ਲੱਗੇ। ਹਾਂਜੀ। ਪਹਿਲੀ ਵਾਰ ਲੱਗਿਆ ਕਿ ਕਦੇ ਲੱਗੇ ਵੀ ਹੈ ਨਹੀਂ ਜਦ ਕਾਰ ਚਲਾਉਣ ਲੱਗਾ। ਹਾਂਜੀ ਹਾਂਜੀ। ਅਤੇ ਇਹ ਆਪਣੇ ਭਮਰਾ ਸਾਹਿਬ ਬਸ ਇਹ ਸੁਨਹਿਰੀ ਯਾਦ ਆਈਆਂ, ਸਮੇਂ ਸਮੇਂ ਦੀ ਗੱਲ ਆ ਭਾਈ। ਜੀ ਜੀ ਬਿਲਕੁਲ ਜੀ ਬਿਲਕੁਲ। ਇਹ 12 ਪਾਉਂਡ ਦੀ ਕਾਰ ਸੀਗੀ, 5 ਪਾਉਂਡ ਦੀ ਕਾਰ, ਅੱਜ ਤਾਂ ਭਾਈ 2.5 ਲੱਖ ਦੀ ਕਾਰ ਵਾ ਭਾਜੀ। ਇਹ ਟਾਈਮ ਦੀ ਗੱਲ ਹੁੰਦੀ, ਔਰ ਮੈਂ ਕਿਸ ਵੇਲੇ ਆਪਣੇ ਬੱਚਿਆਂ ਨੂੰ ਜਾਂ ਹੋਰ ਦੋਸਤਾਂ ਮਿੱਤਰਾਂ ਨੂੰ ਵੀ ਕਈ ਵਾਰ ਦੱਸਦਾ ਹੁੰਦਾ ਜਿਹੜੇ ਮੇਰੇ ਨਾਲ ਥੋੜ੍ਹੇ ਜਿਹੇ ਯੰਗਰ ਆ ਉਹਨਾਂ ਨੂੰ, ਵੀ ਮੇਰੀ ਪਹਿਲੀ ਵੀਕ ਦੀ ਜਦੋਂ ਮੈਂ ਉਦੋਂ 15 ਸਾਲ ਦਾ ਸੀਗਾ, ਜਿਹੜੀ ਪੇ ਮੈਨੂੰ ਮਿਲੀ ਆ 3 ਪਾਉਂਡ 19 ਸ਼ਿਲਿੰਗ ਅਤੇ 6 ਪੈਨੀਆਂ ਸੀਗੀਆਂ 40 ਘੰਟੇ ਸਟਾਰਟਿੰਗ, ਕਿਉਂਕਿ ਉਦੋਂ ਰੇਟਸ ਇੱਦਾਂ ਹੀ ਹੁੰਦੇ ਸੀਗੇ। ਪਰ ਚਲੋ ਫਿਰ ਬਾਅਦ ਦੇ ਵਿੱਚ ਤਾਂ ਕਾਫੀ ਹੋ ਗਿਆ, ਅਤੇ ਉਹ ਇਸ ਚੀਜ਼ ਨੂੰ ਬਿਲੀਵ ਨਹੀਂ ਕਰਦੇ, ਉਹ ਕਹਿੰਦੇ ਵੀ ਤੁਹਾਡਾ ਸਰਦਾ ਕਿੱਦਾਂ ਹੋਊਗਾ? ਪਰ ਉਹਨੂੰ ਪਤਾ ਨਹੀਂ ਸੀਗਾ 5 ਕੁ ਪਾਉਂਡ ਜੇਬ 'ਚ ਹੋਣ ਅਤੇ ਬੰਦਾ ਮੈਨੂੰ ਹੁੰਦਾ ਸੀਗਾ ਵੀ ਹੈਗੇ ਮੇਰੇ ਕੋਲ ਪੈਸੇ ਜੇਬ 'ਚ। ਕਾਲੇ ਸਮੇਂ ਸਹਾਰੇ ਨੇ, ਉਹ ਵਰਤਮਾਨ ਨੂੰ ਗੌਰ ਨਾਲ ਵੇਖੋ, ਆਉਣ ਵਾਲੇ ਪ੍ਰਤੀ ਇਸ਼ਾਰੇ ਨੇ। ਸਮੇਂ ਨੂੰ ਜਿਹੜੇ ਭੁੱਲ ਜਾਂਦੇ ਨੇ ਉਹ ਪੁਰਾਣੀ ਭੁੱਲਣ ਹਾਰੇ ਨੇ, ਬਈ ਸਮੇਂ ਨਾਲ ਹੀ ਤੁਰੇ ਸੰਸਾਰ ਭੋਗਲ, ਚੰਦ ਸੂਰਜ ਤੇ ਭਾਵੇਂ ਤਾਰੇ ਨੇ। ਇਹ ਸਮੇਂ ਨਾਲ ਇਹ ਸਾਰਾ ਕੁਝ ਚੱਲ ਰਿਹਾ ਭਮਰਾ ਸਾਹਿਬ, ਹੈ ਨਾ? ਇਹ ਸਮੇਂ ਤੇ ਤਾਂ ਮੈਂ ਸ਼ੇਰ ਪੜਿਆ ਕਿਉਂਕਿ ਸਮੇਂ ਦੀ ਗੱਲ ਕਰਦੇ ਹਾਂ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰੋਗਰਾਮ। ਚਲੋ ਬਾਕੀ ਦਾ ਹੁਣ ਬੈਠ ਕੇ ਸੁਣਦੇ ਹਾਂ, ਦੇਖਦੇ ਹਾਂ। ਜੀ ਜੀ ਜੀ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਥੈਂਕ ਯੂ। ਬਹੁਤ ਬਹੁਤ ਪਿਆਰ ਭਰੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਸਨ ਸਾਡੇ ਗੁਰਦੇਵ ਭੋਗਲ ਜੀ। ਮੈਨੂੰ ਵੀ ਚੇਤਾ ਹੈ ਕਿਉਂਕਿ ਮੇਰੇ ਨਾਲ ਖੁਦ ਆਪਣਾ ਇਹ ਗੱਲਾਂ ਬੀਤੀਆਂ ਹਨ, ਜੋ ਕਿ ਕਹਿੰਦੇ ਹਨ ਕਿ ਜਦੋਂ ਕਿਤੇ ਮੀਂਹ ਮੂੰਹ ਪੈਂਦਾ ਹੋਵੇ, ਬਿਜਲੀ ਗੜਕਦੀ ਹੋਵੇ, ਅਤੇ ਮਾਮਾ ਭਾਣਜਾ ਇਕੱਠੇ ਨਹੀਂ ਹੋਣੇ ਚਾਹੀਦੇ। ਔਰ ਮੈਨੂੰ ਯਾਦ ਹੈ ਕਿ 1-2 ਵਾਰੀ ਮੇਰੇ ਨਾਨਕੇ ਦਿਆਲਪੁਰ ਆ ਅਤੇ ਮੈਂ ਉੱਥੇ ਗਿਆ ਸੀਗਾ ਅਤੇ ਸਾਨੂੰ ਵੱਖਰੇ ਵੱਖਰੇ ਰੂਮਾਂ 'ਚ ਪਾ ਆਉਂਦੇ ਸੀਗੇ, ਅਤੇ 1-2 ਵਾਰੀ ਮੇਰੇ ਮਾਮੇ ਹੁਣੀ ਇੱਥੇ ਸਾਨੂੰ ਮਿਲਣ ਵੀ ਆਏ ਹੁੰਦੇ ਸੀ ਅਹਿਮਦਪੁਰ, ਅਤੇ ਉਦੋਂ ਵੀ ਉਹਨਾਂ ਨੂੰ ਕਿਹਾ ਜਾਂਦਾ ਸੀਗਾ ਵੀ ਤੁਸੀਂ ਵੱਖਰੇ ਵੱਖਰੇ ਰੂਮ 'ਚ ਚਲੇ ਜਾਓ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਉਹਨਾਂ ਦਾ। ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਹੈਲੋ ਜੀ, ਮੈਂ ਮੁਹੰਮਦ ਬੋਲ ਰਿਹਾ ਸਰ।
ਵੈਲਕਮ ਮੁਹੰਮਦ ਜੀ ਤੁਹਾਡਾ, ਤੁਸੀਂ ਕੀ ਹਾਲ ਚਾਲ ਹੈ ਤੁਹਾਡਾ ਜੀ? ਬਸ ਠੀਕ ਠਾਕ, ਵਕਤ ਗੁਜ਼ਰ ਰਿਹਾ ਹੈ। ਕਈ ਕਾਲਰ ਬੜਾ ਜ਼ਿਆਦਾ ਵਕਤ ਲੈ ਲੈਂਦੇ ਨੇ ਦੂਸਰੇ ਕਾਲਰਾਂ ਨੂੰ। ਚਲੋ ਡਾਕਟਰ ਸਾਹਿਬ ਤੁਸੀਂ ਆਪਣੀ ਗੱਲ, ਸੋਰੀ ਤੁਸੀਂ ਡਾਕਟਰ ਸਾਹਿਬ ਤੁਸੀਂ ਆਪਣੀ ਗੱਲ ਕਰੋ, ਤੁਸੀਂ ਕਿਸੇ ਨੂੰ ਕ੍ਰਿਟੀਸਾਈਜ਼ ਨਾ ਕਰੋ ਪਲੀਜ਼, ਥੈਂਕ ਯੂ। ਤੇ ਦੂਸਰੀ ਗੱਲ ਹੈ ਕਿ ਤੁਹਾਡੇ ਮੈਂ ਉਹ ਸੁਣ ਰਿਹਾ ਸਾਂ ਤੁਹਾਡੇ ਵੀਕ ਸੈਟਰਡੇ ਸੰਡੇ ਨੂੰ ਬਲਕਿ ਕਿ ਤੁਹਾਡੇ ਉਹ ਕਾਂਸੀ ਟੀਵੀ ਦੇ 6 ਸਾਲ ਪੂਰੇ ਹੋਏ ਨੇ ਜੀ ਜੀ। ਮੈਂ ਪਹਿਲੀ ਮੁਬਾਰਕਬਾਦ ਦੇ ਚੁੱਕਿਆ ਤੇ ਮਹਾਰਾ ਦੁਆ ਕਰੀ ਦੀ ਹੈ ਕਿ ਤੁਹਾਡੇ ਟੀਵੀ ਇਸ ਤਰ੍ਹਾਂ ਹੀ ਲੋਕਾਂ ਨੂੰ ਐਂਟਰਟੇਨ ਕਰਦਾ ਰਹੇ। ਬੜਾ ਕਾਂਸੀ ਟੀਵੀ ਇਜ਼ ਵੈਰੀ ਪਾਪੂਲਰ ਤੇ ਬੜੇ ਪੰਜਾਬੀ ਸਪੀਕਿੰਗ ਜਿਹੜੇ ਲੋਕ ਨੇ, ਮੈਂ ਪੰਜਾਬੀ ਹਾਂ ਲੇਕਿਨ ਬਟ ਆਈ ਗੋਟ ਅ ਮੁਸਲਿਮ ਨੇਮ, ਲੇਕਿਨ ਆਇਆ ਕਿ ਮੈਂ ਪੰਜਾਬੀ ਜ਼ਬਾਨ ਨੂੰ ਬੜਾ ਲਾਈਕ ਕਰਨਾ ਵਾ ਤੇ ਬੜੀ ਸਾਰਿਆਂ ਨੂੰ ਮੁਬਾਰਕਬਾਦ ਹੋ ਯਾਰ, ਇਸ ਤਰ੍ਹਾਂ ਹੀ ਤੁਸੀਂ ਮਤਲਬ ਐਂਟਰਟੇਨ ਕਰਦੇ ਰਹੋ। ਥੈਂਕ ਯੂ। ਤੇ ਸਾਰੇ ਪਾਸੇ ਮਤਲਬ ਇਹਦੀ ਧੁੰਮਾਂ ਕਾਫੀ ਮਸ਼ਹੂਰ ਹੈ ਕਾਂਸੀ ਟੀਵੀ। ਹਾਂਜੀ ਮੁਹੰਮਦ ਜੀ, ਮੈਂ ਖੁਦ ਤਾਂ ਇੱਥੇ ਇਹ ਗੱਲ ਕੀਤੀ ਸ਼ੁਰੂ ਚ ਕਿ ਸਿਆਸੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਸਿਆਸੀ ਪ੍ਰੋਗਰਾਮ ਤੁਹਾਡੇ ਪਤਾ ਨਹੀਂ ਹੁੰਦੇ ਨੇ ਕਿ ਨਹੀਂ। ਮੈਂ ਜ਼ਿਆਦਾ ਮੈਂ ਵੀ ਸਿਆਸਤ ਨੂੰ ਲਾਈਕ ਨਹੀਂ ਕਰਦਾ, ਲੇਕਿਨ ਇੱਕ ਗੱਲ ਕਰਨਾ ਚਾਹੁੰਦਾ। ਤੁਸੀਂ ਅਕਸਰ ਸੰਨ 1965 ਦਾ ਜ਼ਿਕਰ ਕਰਦੇ ਹੋ ਕਿ ਪਤਾ ਨਹੀਂ ਸ਼ਾਇਦ ਉਹ ਸਾਲ ਤੁਹਾਡੇ ਵਾਸਤੇ ਕੋਈ ਇੰਪੋਰਟੈਂਟ ਹੈ, ਲੇਕਿਨ 1965 ਵਿੱਚ ਪਾਕਿਸਤਾਨ ਅਤੇ ਇੰਡੀਆ ਦੀ ਜੰਗ ਵੀ ਹੋਈ ਸੀ, 17 ਦਿਨ ਜੰਗ ਰਹੀ ਸੀ। ਹਾਂਜੀ। ਤੇ ਮੈਨੂੰ ਉਹਦੀ ਕੋਈ ਯਾਦਾਂ ਨੇ ਡਾਕਟਰ ਸਾਹਿਬ, ਤੁਸੀਂ ਫੁੱਲ ਸਕੇਲ ਜੰਗ ਤੇ 6 ਸਤੰਬਰ ਨੂੰ ਸ਼ੁਰੂ ਹੋਈ ਸੀ ਜੀ ਜੀ, ਲੇਕਿਨ ਉਸ ਤੋਂ ਪਹਿਲੇ ਰਨ ਆਫ ਕੱਚ ਵਿੱਚ ਇੰਡੀਆ ਪਾਕਿਸਤਾਨ ਦੀਆਂ ਝੜਪਾਂ ਹੋ ਰਹੀਆਂ ਸਨ ਜੀ ਜੀ, ਤੇ ਫਿਰ ਵਜ਼ੀਰਾਬਾਦ ਵਿੱਚ ਕੋਈ ਇੰਡੀਅਨ ਏਅਰ ਸਟ੍ਰਾਈਕ ਤੇ ਇੱਕ ਲੇਡੀ ਡਾਕਟਰ ਦੀ ਡੈਥ ਹੋਈ, ਤੇ ਉਹਦੇ ਬਾਅਦ ਫੀਲਡ ਮਾਰਸ਼ਲ ਅਯੂਬ ਖਾਨ ਨੇ ਆਰਡਰ ਆਫ ਦੀ ਡੇ ਦੀ ਤਕਰੀਰ ਕੀਤੀ। ਮੈਂ ਉਦੋਂ ਮੈਡੀਕਲ ਡਾਕਟਰ ਸਾਹਿਬ, ਇਹਦੇ ਨਾਲ ਕੋਈ ਤੁਹਾਡੀ ਗੋਲਡਨ ਮੈਮਰੀ ਜਾਂ ਕੋਈ ਮੈਮਰੀ ਇਹਦੇ ਨਾਲ ਲਿੰਕਡ ਆ ਕਿ ਤੁਸੀਂ ਉਦੋਂ ਪੋਲੀਟੀਕਲ ਸਾਈਡ ਤੇ ਜਾ ਰਹੇ? ਲਿੰਕਡ ਹੈ ਕਿ ਸੁਲਾ ਸਫਾਈ ਨਾਲ ਕੰਮ ਹੋਣੇ ਚਾਹੀਦੇ ਨੇ, ਲੜਾਈ ਝਗੜੇ ਨਾਲ। ਹੁਣ ਤੁਸੀਂ ਦੇਖੋ ਇਹ ਜੰਗ ਹੋਈ, ਉਹਦੇ ਬਾਅਦ ਤਾਸ਼ਕੰਦ ਵਿੱਚ ਸੁਲਾ ਸਫਾਈ ਹੋ ਗਈ ਸਾਰੇ। ਹਾਂਜੀ ਓਕੇ ਜੀ, ਥੈਂਕ ਯੂ ਡਾਕਟਰ ਸਾਹਿਬ, ਥੈਂਕ ਯੂ ਵੈਰੀ ਮਚ ਫੋਰ ਯੂਰ ਕਾਲ, ਥੈਂਕ ਯੂ ਜੀ। ਸਫਾਈ ਨਾਲ ਸਾਰੇ, ਥੈਂਕ ਯੂ ਜੀ। ਮੈਂ ਸਾਰੇ ਵੀਰਾਂ ਭੈਣਾਂ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਅਰਦਾਸ ਕਰਦਾ, ਰਿਕੁਐਸਟ ਕਰਦਾ ਤੁਹਾਨੂੰ ਸਾਰਿਆਂ ਨੂੰ, ਪਲੀਜ਼ ਆਪਾਂ ਜੋ ਇਹ ਪੋਲੀਟਿਕਸ ਵੱਲ ਨਾ ਜਾਈਏ। ਹਾਂ, ਇਹਦੇ ਨਾਲ ਕਿਸੇ ਕੋਈ ਕਿਸੇ ਗੱਲ ਦੇ ਨਾਲ ਤੁਹਾਡੀ ਕੋਈ ਸੁਨਹਿਰੀ ਯਾਦ ਜੁੜੀ ਹੋਈ ਹੋਵੇ ਤਾਂ ਉਹ ਜ਼ਰੂਰ ਸਾਨੂੰ ਸੁਣਾਓ, ਪਰ ਪਲੀਜ਼ ਇਹ ਜੋ ਜੰਗਾਂ ਦੀਆਂ ਗੱਲਾਂ ਹਨ ਇਹ ਬਹੁਤ ਸੁਣ ਚੁੱਕੇ ਹਾਂ, ਹੁਣ ਵੀ ਸੁਣੀ ਜਾਂਦੇ ਹਾਂ, ਇਹਨਾਂ ਦੇ ਨਾਲ ਲੋਕ ਬਹੁਤ ਬੋਰ ਹੋ ਜਾਂਦੇ ਆ, ਔਰ ਇਸ ਦੇ ਨਾਲ ਕੋਈ ਸੁਨਹਿਰੀ ਯਾਦਾਂ ਦਾ ਕੋਈ ਤਾਲਕ ਨਹੀਂਗਾ। ਮੈਂ ਸਾਰਿਆਂ ਨੂੰ ਪੋਲਾਈਟਲੀ ਰਿਕੁਐਸਟ ਕਰਦਾ ਕਿ ਆਪਾਂ ਜਿਹੜਾ ਸਬਜੈਕਟ ਹੁੰਦਾ, ਜਿਹੜਾ ਆਪਾਂ ਮੌਜੂਦ ਆਪਣਾ ਹੈਗਾ ਸੁਨਹਿਰੀ ਯਾਦਾਂ ਦਾ, ਗੋਲਡਨ ਮੈਮਰੀਜ਼ ਦਾ, ਇਹਦੇ ਬਾਰੇ ਕੋਈ ਨਾ ਕੋਈ ਤੁਸੀਂ ਗੱਲ ਸੁਣਾਓ। ਹਾਂ, ਅਗਰ ਕਿਸੇ ਪਾਸੇ ਕੋਈ ਇਹਦੇ ਨਾਲ ਜੋ ਵਾਰ ਦੇ ਨਾਲ ਜਾਂ ਕੋਈ ਤੁਹਾਡੀ ਸੁਨਹਿਰੀ ਯਾਦ ਜੁੜੀ ਹੋਈ ਹੈ ਤਾਂ ਉਹ ਜ਼ਰੂਰ ਸੁਣਾਓ। ਅਤੇ ਹਾਂ, ਸਾਡੇ ਜੋ ਭੁਗਲ ਹੋਣਾ ਨੇ ਗੱਲਬਾਤ ਸ਼ੁਰੂ ਕੀਤੀ ਸੀ, ਜਿਹੜੀ ਕਿ ਉਹਨਾਂ ਨੇ ਬਹੁਤ ਅੱਛੀ ਕੀਤੀ, ਔਰ ਅਗਰ ਇਸ ਬਾਰੇ ਵੀ ਕੋਈ ਗੱਲਬਾਤ ਕਰਨੀ ਚਾਹਵੇ ਕਿ ਮਾਮੇ ਭਾਣਜੇ ਨੂੰ ਕਿਉਂ ਇੱਦਾਂ ਵੱਖਰਾ ਰੱਖਿਆ ਜਾਂਦਾ ਸੀਗਾ, ਕਿਉਂ ਇੱਦਾਂ ਕਿਹਾ ਜਾਂਦਾ, ਉਹ ਜ਼ਰੂਰ ਤੁਸੀਂ ਆਪਣੇ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਹਾਂਜੀ ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਭਮਰਾ ਸਾਹਿਬ, ਮੈਂ ਗੁਰਦੇਵ ਸਿੰਘ ਭੋਗਲ ਆਇਆ ਫੇਰ। ਮੈਂ ਤੁਹਾਡਾ ਮੋਮੀ ਸਾਹਿਬ ਦਾ ਧੰਨਵਾਦ, ਤੁਹਾਡਾ ਧੰਨਵਾਦ। ਇੱਕ ਮਿੰਟ, ਵੀ ਜਿਹੜੇ ਜਿਹੜੇ ਆ ਡਾਕਟਰ ਸਾਹਿਬ ਆਉਂਦੇ ਨੇ, ਅਸੀਂ ਤਾਂ ਰਿਸਪੈਕਟ ਕਰਦੇ ਵੀ ਇਹ ਡਾਕਟਰ ਹੋਣਗੇ, ਪਰ ਮੈਂ ਹੈਰਾਨ ਹੋ ਜਾਂਦਾ ਵੀ ਕਾਮਨ ਸੈਂਸ ਕਿੱਧਰ ਗਈ ਆ, ਜਿਹਨੂੰ ਆਪਾਂ ਸੂਝ ਬੂਝ ਕਹਿੰਦੇ ਹਾਂ। ਵੀ ਤੁਸੀਂ ਕਿਹਾ ਵੀ ਆ ਵੀ ਤੁਹਾਡਾ ਉਹਨਾਂ ਕੋਲ ਕਨੈਕਸ਼ਨ ਹੈਗਾ ਜਿਹੜੀਆਂ ਜੰਗਾਂ ਜੁੱਧਾਂ ਸੀਗੀਆਂ, ਕੋਈ ਕਨੈਕਸ਼ਨ ਨਹੀਂ ਹੈ, ਪਰ ਖਬਰਾਂ ਦੇਣੀਆਂ, ਖਬਰਾਂ ਦੇਣੀਆਂ ਅਤੇ ਕ੍ਰਿਟੀਸਾਈਜ਼ ਆ ਕੇ ਦੂਸਰਿਆਂ ਨੂੰ ਕਰਨਾ। ਅਤੇ ਮੈਂ ਤਾਂ ਹੈਰਾਨ ਹੋਣਾ ਵੀ ਡਾਕਟਰ ਕੀਤੀ ਕਿੱਥੇ, ਮੈਂ ਪਤਾ ਕਰਨਾ ਚਾਹੁੰਦਾ ਹੈ ਨਾ, ਇੱਦਾਂ ਥੋੜ੍ਹੀ ਕਰਨਾ ਚਾਹੀਦਾ। ਆਪ ਇੱਕ ਵੀ ਆਪਣੀ ਕੋਈ ਸੁਨਹਿਰੀ ਯਾਦ ਨਹੀਂ ਸੁਣਾਉਣੀ, ਤੁਸੀਂ ਕਿਹਾ ਵੀ ਆ ਵੀ ਤੁਹਾਡਾ ਕੋਈ ਕਨੈਕਸ਼ਨ ਹੈਗਾ ਉਹਨਾਂ ਲੜਾਈਆਂ ਨਾਲ, ਬਿਲਕੁਲ ਮੁਕਰ ਗਿਆ, ਕਹਿੰਦਾ ਨਹੀਂ ਮੈਂ, ਪਰ ਇਹ ਆਦਤ ਬਣੀ ਹੋਈ ਵੀ ਮੈਂ ਖਬਰਾਂ ਦੇਣੀਆਂ ਆ ਕੇ। ਹਾਂਜੀ ਓਕੇ ਜੀ, ਸਾਈ ਦੂਸਰਿਆਂ ਨੂੰ ਕਰਨਾ ਤੇ ਉਹ ਟਾਈਮ ਬਹੁਤਾ ਲੈ ਗਏ ਆ। ਹਾਂ, ਥੈਂਕ ਯੂ ਗੁਰਦੇਵ ਜੀ, ਉਹਨਾਂ ਨੂੰ ਮੈਂ ਆਲਰੇਡੀ ਇਸ ਬਾਰੇ ਕਹਿ ਚੁੱਕਾ। ਓਕੇ ਜੀ, ਮੈਨੂੰ ਪਤਾ। ਹਾਂਜੀ ਹਾਂਜੀ, ਕੀ ਕਹੀ ਇਹਨਾਂ ਨੂੰ ਯਾਰ ਜੀ, ਥੈਂਕ ਯੂ। ਇੱਦਾਂ ਨਹੀਂ ਕਰਨਾ ਚਾਹੀਦਾ, ਕੋਈ ਅਕਲ ਦੇ ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰਨਾ ਪੈਣਾ ਜਾਂ ਆਪਾਂ ਜਿਹਨੂੰ ਕਹਿੰਦੇ ਆਪਾਂ। ਬਿਲਕੁਲ ਜੀ, ਬਿਲਕੁਲ, ਇੱਦਾਂ ਨਹੀਂ ਕਰਨਾ ਚਾਹੀਦਾ ਵੀ ਦੂਸਰਾ ਬੰਦਾ ਕਿ ਟਾਈਮ ਬਹੁਤ ਲੈ ਗਿਆ ਅਤੇ ਆਪ ਜੰਗਾਂ ਜੁੱਧਾਂ ਦੀਆਂ ਗੱਲਾਂ ਛੇੜ ਦਿੱਤੀਆਂ। ਹਾਂਜੀ, ਹੁਣ ਬੈਠੋ, ਉਹਨੂੰ ਸੋਚਣਾ ਚਾਹੀਦਾ ਵੀ ਜੇ ਤੂੰ ਡਾਕਟਰ ਹੋ ਆ ਵੀ ਤੂੰ ਤੂੰ ਕਰਦਾ ਕੀ ਆ ਰੋਜ਼।
ਤੈਨੂੰ ਅੱਗੇ ਵੀ ਕਈਆਂ ਟੀਵੀਆਂ ਤੇ ਤੇ ਕਈਆਂ ਲੋਕਾਂ ਨੇ ਤੈਨੂੰ ਇੱਥੇ ਕਾਂਸੀ ਟੀਵੀ ਤੇ ਵੀ ਤੈਨੂੰ ਟੋਕਿਆ ਕਿ ਡਾਕਟਰ ਸਾਹਿਬ ਤੁਹਾਨੂੰ ਵਿਸ਼ੇ ਦਾ ਪਤਾ ਸਬਜੈਕਟ ਤੇ ਗੱਲ ਕਰਿਓ। ਹਾਂਜੀ ਹੁਣ ਕਿੰਨੀ ਕੁ ਬੜੀ ਗੱਲ ਕਹਿਣੀ ਹੁੰਦੀ ਆ ਅਕਲਮੰਦ ਸਿਆਣੇ ਬੰਦੇ ਨੂੰ। ਜੀ ਜੀ ਓਕੇ ਜੀ, ਇੰਨੀ ਗੱਲ ਕਹਿਣੀ ਆ ਮੈਂ ਜ਼ਿਆਦਾ ਨਹੀਂ ਕਹਿਣੀ ਚਾਹੁੰਦਾ। ਓਕੇ ਭਾਜੀ ਥੈਂਕ ਯੂ ਤੁਹਾਡਾ। ਮੈਨੂੰ ਚੰਗਾ ਨਹੀਂ ਲੱਗਦਾ ਜਿਹੜੇ ਜਿਹੜਾ ਐਟੀਟਿਊਡ ਆ ਨਾ ਬਿਹੇਵੀਅਰ ਇਹਨਾਂ ਦਾ ਉਹ ਡਾਕਟਰਾਂ ਵਾਲਾ ਨਹੀਂ ਹੈ। ਬਿਲਕੁਲ ਬਹੁਤ ਬਹੁਤ ਧੰਨਵਾਦ ਤੁਹਾਡਾ ਪਮਰਾ ਸਾਹਿਬ ਮੋਮੀ ਸਾਹਿਬ ਦਾ ਵੀ ਸਮਾਂ ਦੇਣ ਦਾ, ਮੈਨੂੰ ਮਾਫ਼ ਕਰਨਾ। ਥੈਂਕ ਯੂ ਜੀ। ਤਾਂ ਚਲੋ ਵੀਰੋ ਭੈਣੋ ਭਰਾਵੋ ਦੋਸਤੋ ਮਿੱਤਰੋ ਆਏ, ਮੈਂ ਐਕਚੁਅਲੀ ਮੈਨੂੰ ਆਪਣੇ ਆਪ ਨੂੰ ਥੋੜ੍ਹੀ ਜਿਹੀ ਐਮਬੈਰਸਮੈਂਟ ਹੁੰਦੀ ਕਿਸੇ ਵੇਲੇ ਜਦੋਂ ਮੈਨੂੰ ਕਹਿਣਾ ਪੈਂਦਾ ਵੀ ਤੁਸੀਂ ਜੋ ਇਹ ਮੌਜੂ ਆਪਣਾ ਸੁਨਹਿਰੀ ਯਾਦਾਂ ਦਾ ਉਹਦੇ ਬਾਰੇ ਗੱਲ ਕਰਿਆ ਕਰੋ, ਨਾ ਕਿ ਉਹ ਪੋਲੀਟੀਕਲ ਜਾਂ ਖਬਰਾਂ ਬਾਰੇ। ਜਿਹੜੇ ਖਬਰਾਂ ਦੇ ਪ੍ਰੋਗਰਾਮ ਹੁੰਦੇ ਆ ਉਹਨਾਂ ਦੇ ਵਿੱਚ ਇਸ ਬਾਰੇ ਗੱਲਬਾਤ ਕਰਿਆ ਕਰੋ। ਅਤੇ ਇੱਕ ਮੇਰੀ ਆਪਣੀ ਜੋ ਸੁਨਹਿਰੀ ਯਾਦ ਹੈ ਜਿਹੜੀ ਇਹਦਾ ਮਾਮੇ ਪਹਾੜ ਦੇ ਨਾਲ ਲਿੰਕ ਹੁੰਦੀ ਆ, ਅਤੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਸਾਡੇ ਹਾਈ ਕਾਲਰ ਹੋਰ ਜੁੜ ਚੁੱਕੇ ਹਨ। ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ? ਹਾਂ ਵਰਦੀ ਜੀ ਸੁਣਾਓ ਕੀ ਹਾਲ ਚਾਲ। ਜੈ ਗੁਰਦੇਵ ਜੀ ਵੈਲਕਮ ਹੈ ਜੀ ਤੁਹਾਡਾ। ਤੁਸੀਂ ਆਪਣਾ ਹਾਲ ਸੁਣਾਓ ਜੀ, ਠੀਕ ਠਾਕ ਹੋ ਤੁਸੀਂ? ਵਧੀਆ ਜੀ ਵਧੀਆ। ਹਾਂਜੀ ਅੱਜ ਤਾਂ ਦਿਨ ਬੜਾ ਸੋਹਣਾ ਲੱਗਾ ਸੀ। ਨਾਈਸ ਜੀ ਸੋਹਣਾ। ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਅੱਛਾ ਭਵਰਾ ਸਾਹਿਬ ਆਪਾਂ ਗੱਲ ਕਰਦੇ ਨਾ ਆਪਣੀ ਲਾਈਟਨਿੰਗ ਦੀ ਆ, ਬਿਜਲੀ ਤੋਂ ਗੜਕਦੀ ਆ। ਹਾਂਜੀ ਇਹ ਵਾਕਿਆ ਤਕਰੀਬਨ ਮੈਜੋਰਟੀ ਲੋਕਾਂ ਨਾਲ ਹੋਇਆ ਹੁੰਦਾ ਆ। ਹਾਂਜੀ ਤੇ ਕਹਿਣਾ ਬਈ ਮਾਮੇ ਭਾਂਜੇ ਤੇ ਪੈਣੀ ਆ ਤੇ ਜਾਂ ਦਰਖਤ ਥੱਲੇ ਨੀ ਖਾਣਾ ਉੱਥੇ ਪੈਣੀ ਆ ਤੇ ਕਈ ਵਾਰੀ ਸਾਨੂੰ ਕਹਿਣਾ ਤੁਸੀਂ ਕਹੋ ਬਾਬਾ ਫਰੀਦ ਬਾਬਾ ਫਰੀਦ, ਤਾਂ ਉਹ ਜਦੋਂ ਉਹਨਾਂ ਦਾ ਨਾਂ ਲਓ ਬਾਬਾ ਫਰੀਦ ਦਾ ਤਾਂ ਫਿਰ ਜਿਹੜੀ ਬਿਜਲੀ ਦੌੜ ਜਾਂਦੀ ਆ। ਹਾਂਜੀ ਤੇ ਕਈਆਂ ਨੇ ਜੋਕ ਬਣਾਈ ਸੀ ਵੀ ਬਾਬਾ ਫਰੀਦ ਨੇ ਲਗੋਟੀ ਨਾਲ ਬੰਨਣੀ ਆ ਬਿਜਲੀ। ਹਾਂਜੀ ਤਾਂ ਉਹ ਜਦੋਂ ਨਾਂ ਲਈਏ ਤਾਂ ਫਿਰ ਉਹ ਬਿਜਲੀ ਨਹੀਂ ਪੈਂਦੀ। ਹਾਂਜੀ ਹਾਂਜੀ ਪਰ ਭਵਨ ਸਾਹਿਬ ਤੁਹਾਨੂੰ ਪਤਾ ਹੀ ਹੋਣਾ ਵੀ ਦਰਅਸਲ ਗੱਲ ਇਹ ਆ ਵੀ ਜਦੋਂ ਕਲਾਊਡ ਹੁੰਦੀ ਨਾ, ਹਾਂਜੀ ਕਲਾਊਡ ਹੁੰਦੀ ਆ ਜਿਹੜੇ ਬੱਦਲ ਹੁੰਦੇ ਨਾ, ਇੱਕ ਜਿਹੜਾ ਬੱਦਲ ਹੋ ਜਾਂਦਾ ਨੈਗੇਟਿਵ ਚਾਰਜ ਤੇ ਦੂਸਰਾ ਹੋ ਜਾਂਦਾ ਪੋਜ਼ਿਟਿਵ ਚਾਰਜ। ਜੀ ਜੀ ਜਦੋਂ ਹਵਾ ਦੇ ਨਾਲ ਉਹ ਨੈਗੇਟਿਵ ਤੇ ਪੋਜ਼ਿਟਿਵ ਕਰਾਉਂਦੇ ਆ ਨਾ, ਹਾਂਜੀ ਤਾਂ ਉਹਨਾਂ ਨੇ ਵੀ ਜਿੱਦਾਂ ਆਮ ਜਿੱਦਾਂ ਆਪਾਂ ਜਿਹੜੀ ਬਿਜਲੀ ਆ ਜਿਹੜੀ ਘਰਾਂ 'ਚ ਏਸੀ ਆ ਉਹ ਨੈਗੇਟਿਵ ਪੋਜ਼ਿਟਿਵ ਆਪਾਂ ਜਿਹਨਾਂ ਉਹਨਾਂ ਨੂੰ ਇਕੱਠਾ ਕਰ ਦਈਏ ਤਾਂ ਬੰਬਾਰਮੈਂਟ ਹੁੰਦੀ ਥੋੜ੍ਹੀ ਜਿਹੀ। ਜੀ ਜੀ ਇਹ ਜਿਹੜੀ ਕਲਾਊਡ ਜਦੋਂ ਦੌੜਦੀ ਆ, ਦੋਨੋਂ ਕਲਾਊਡਾਂ ਦੌੜਦੀਆਂ ਇਹਨਾਂ ਦੇ ਜਦੋਂ ਹੈ ਨਾ ਆਪਸ 'ਚ ਝੜਦੇ ਇਹ ਬੰਬਾਰਮੈਂਟ ਹੁੰਦੀ ਆ ਨੈਗੇਟਿਵ ਪੋਜ਼ਿਟਿਵ ਦੀ ਤੇ ਉਸ ਵੇਲੇ ਲਾਈਟਿੰਗ ਸਟ੍ਰਾਈਕ ਹੁੰਦੀ ਆ। ਬਿਲਕੁਲ ਜੀ ਸਹੀ ਆ। ਤੇ ਉਹ ਜਿਹੜੇ ਜਦੋਂ ਵੋਲਟੇਜ ਪ੍ਰੋਡਿਊਸ ਕਰਦੀ ਉਹ ਹੁਣ ਮੈਨੂੰ ਚੇਤਾ ਨਹੀਂ ਖਬਰੇ ਕਿੰਨੇ ਮਿਲੀਅਨ ਵੋਲਟੇਜ ਹੁੰਦੇ ਆ। ਬਿਲਕੁਲ ਤੇ ਉਹਦੇ ਨਾਲ ਹੀ ਪਤਾ ਨਹੀਂ ਕਿੰਨੇ ਮਿਲੀਅਨ ਐਮਪਸ ਹੁੰਦੇ ਆ। ਜੀ ਜੀ ਹੈਲੋ ਹਾਂਜੀ ਸੁਣ ਰਹੇ ਹੋ? ਸੁਣ ਰਹੇ ਉਹ ਹਾਇਰ ਐਮਪਸ ਹੁੰਦੇ ਆ। ਹਾਂਜੀ ਹਾਂਜੀ ਬਿਲਕੁਲ। ਅੱਛਾ ਤੇ ਉਹ ਫਿਰ ਨਾ ਜਿੱਥੇ ਵੀ ਪੈਂਦੀ ਕਿਉਂਕਿ ਉਹਦੀ ਪਾਵਰ ਬਹੁਤ ਹੁੰਦੀ ਪਿੱਛੋਂ ਫੋਰਸ ਬਹੁਤ ਹੁੰਦੀ ਆ। ਜੀ ਜੀ ਜਿੱਥੇ ਵੀ ਪੈਂਦੀ ਆ ਦਰਖਤ ਤੇ ਘਾਟ ਤੇ ਜਾਂ ਕਿਤੇ ਪੈਂਦੀ ਨਾ ਉਹ ਕਿਉਂਕਿ ਉਹਦਾ ਪ੍ਰੈਸ਼ਰ ਬਹੁਤ ਹੁੰਦਾ ਉਹਨੂੰ ਫਿਰ ਉਹ ਇੱਕ ਤਰ੍ਹਾਂ ਪਾਰ ਛੱਡਦੀ ਆ। ਜਿਵੇਂ ਮੈਂ ਸੁਣਿਆ ਪਾਸਟ ਵਿੱਚ ਵੀ ਬਜ਼ੁਰਗਾਂ ਕੋਲੋਂ ਵੀ ਫਲਾਨਾ ਵੀ ਬੰਦਾ ਉੱਥੇ ਇਸ ਫਲਾਨੀ ਥਾਂ ਸੁੱਤਾ ਸੀ ਤਾਂ ਉਹਦੇ ਉੱਤੇ ਬਿਜਲੀ ਪੈ ਗਈ। ਹਾਂਜੀ ਉਹ ਉੱਥੇ ਆਪਣੇ ਜਿੱਦਾਂ ਕਮਰੇ 'ਚ ਸੁੱਤਾ ਸੀ ਤਾਂ ਉਹ ਬਿਜਲੀ ਸਟ੍ਰਾਈਕ ਹੋਈ ਤੇ ਉਹ ਜਿਹੜਾ ਸੀ ਕਮਰਾ ਪਾੜ ਕੇ ਤੇ ਬੰਦਾ ਮਰ ਗਿਆ। ਇਹ ਕਾਰਨ ਆ। ਬਾਕੀ ਜਿਹੜੀ ਹੈਗੀ ਆ ਵੀ ਹਾਂ ਵੀ ਮਾਮਾ ਭਾਂਜਾ ਨੂੰ ਇਕੱਠੇ ਹੋਣਾ ਚਾਹੀਦਾ ਜਾਂ ਵੀ ਜਿਹੜੀ ਮਿੱਥ ਹੈਗੀ ਵੀ ਸਤਿਗੁਰ ਪੀਰ ਸਾਹਿਬ ਉਹਨਾਂ ਦਾ ਨਾਂ ਲਓ, ਹਾਂ ਉਹਨਾਂ ਦਾ ਨਾਂ ਤਾਂ ਉੱਦਾਂ ਵੀ ਲੈਣਾ ਚਾਹੀਦਾ ਪਰ ਬਿਜਲੀ ਨਾਲ ਉਹਨਾਂ ਦਾ ਕੋਈ ਤਾਲੁਕ ਨਹੀਂ। ਠੀਕ ਹੈ। ਹਾਂਜੀ ਤੇ ਇਹ ਸੀ ਮਾੜੀ ਸੁਨਹਿਰੀ ਯਾਦ ਤੇ ਕਮਰਾ ਸਾਹਿਬ ਤੁਹਾਨੂੰ ਟਾਈਮ ਦੇਣ ਦਾ ਥੈਂਕ ਯੂ। ਥੈਂਕ ਯੂ ਜੀ ਥੈਂਕ ਯੂ ਤੁਹਾਡਾ। ਇਹ ਕਾਫੀ ਵਿਰਦੀ ਹੁਣਾਂ ਨੇ ਬੜੇ ਪਿਆਰ ਦੇ ਨਾਲ ਸਮਝਾ ਦਿੱਤਾ ਕਿ ਇਹ ਬਿਜਲੀ ਕਿੱਦਾਂ, ਪਰ ਹਾਲੇ ਵੀ ਗੱਲ ਇੱਦਾਂ ਕਿ ਜਿਹੜਾ ਕਹਿੰਦੇ ਹੁੰਦੇ ਨਾ ਵੀ ਮਾਮੇ ਭਾਣਜੇ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ, ਇਹਨਾਂ ਦਾ ਕੀ ਕੋਈ ਲਿੰਕ ਹੋਣਾ ਚਾਹੀਦਾ? ਅਤੇ ਮੇਰਾ ਖਿਆਲ ਹੈ ਕਿ ਆਪਣੀਆਂ ਪੁਰਾਣੀਆਂ ਬੀਬੀਆਂ ਕਈ ਅਗਰ ਸੁਣਦੀਆਂ ਹੋਣ ਅਤੇ ਉਹਨਾਂ ਨੂੰ ਪਤਾ ਹੋਵੇ ਤਾਂ ਜ਼ਰੂਰ ਆਓ। ਔਰ ਸਾਡੇ ਕਾਂਸੀ ਟੀ ਵੀ ਦਾ ਨੰਬਰ 03-00-770-2246 ਹੈ ਅਤੇ ਆ ਕੇ ਉਹ ਇਸ ਬਾਰੇ ਅਗਰ ਕੋਈ ਚਾਨਣਾ ਪਾਉਣਾ ਚਾਹੁਣ ਔਰ ਤੁਹਾਡੇ ਨਾਲ ਅਗਰ ਕੋਈ ਇਹ ਗੱਲਬਾਤ ਬੀਤੀ ਹੈ ਇੱਦਾਂ ਦੀ ਤਾਂ ਉਹ ਵੀ ਮੈਂ ਸੁਣਨੀ ਚਾਹਾਂਗਾ ਕਿਉਂਕਿ ਮੇਰੇ ਨਾਲ ਤਾਂ 2-3 ਵਾਰੀ ਹੋਈਆਂ ਇੱਦਾਂ ਔਰ ਸਾਨੂੰ ਵੱਖਰੇ ਵੱਖਰੇ ਕਮਰਿਆਂ ਦੇ ਵਿੱਚ ਸਾਨੂੰ ਪੈਣਾ ਪੈਂਦਾ। ਜੋ ਨਾਨਕੇ ਜਾਈਏ ਤਾਂ ਸਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਇੱਕ ਪਾਸੇ ਕਰ ਦਿੰਦੇ ਹੁੰਦੇ ਸੀ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ।
ਦਾ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ? ਹੈਲੋ ਜੀ, ਮੈਂ ਮੁਹੰਮਦ ਅਸ਼ਰਫ, ਇੱਕ ਗੱਲ ਕਰਨਾ ਚਾਹੁੰਦਾ ਕਿ ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਡਾਕਟਰ ਵੀ ਹੋਣ ਜਾਂ ਕੋਈ ਵੀ ਇਨਸਾਨ ਹੋਵੇ, ਕਿਸੇ ਵੀ ਪੋਸ਼ੇ ਦੇ ਹੋਣ, ਸਭ ਤੋਂ ਪਹਿਲੇ ਇਨਸਾਨ ਹੁੰਦੇ ਨੇ। ਕੋਈ ਮਤਲਬ ਇਹ ਨਹੀਂ ਕਿ ਕੋਈ ਕਿਸੇ ਪੇਸ਼ੈਂਟ ਨਾਲ ਤਾਲੁਕ ਰੱਖਦਾ ਹੈ ਅਤੇ ਉਹ ਇਨਸਾਨ ਨਹੀਂ ਹੁੰਦਾ। ਮੈਂ ਕਿਸੇ ਦੀ ਫੀਲਿੰਗ ਹਰਟ ਨਹੀਂ ਕਰਨਾ ਚਾਹੁੰਦਾ। ਮੈਂ ਸਿਰਫ ਮੈਂ ਮਤਲਬ ਪਾਕਿਸਤਾਨ 'ਚ ਹੀ ਗੌਰਮੈਂਟ ਸਰਵਿਸ ਕੀਤੀ ਹੈ, ਬਾਹਰਲੇ ਮੁਲਕਾਂ 'ਚ ਵੀ ਰਿਹਾ। ਮੈਂ ਮੁਲਕਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਲੇਕਿਨ ਇਹ ਵੇ ਕਿ ਮੈਨੂੰ ਸਿਰਫ ਆਪਣੀ ਜ਼ਬਾਨ ਨਾਲ ਜ਼ਰਾ ਲਗਾਓ, ਇਹ ਮੇਰੀ ਮਾਦਰੀ ਜ਼ਬਾਨ ਹੈ ਪੰਜਾਬੀ। ਬਿਲਕੁਲ ਡਾਕਟਰ ਸਾਹਿਬ, ਅਸੀਂ ਅਪਰੀਸ਼ੀਏਟ ਕਰਦੇ ਹਾਂ ਤੁਹਾਡਾ ਇਨਪੁੱਟ ਜੋ ਹੁੰਦੀ ਨਾ। ਹਾਂਜੀ, ਲੇਕਿਨ ਮੈਂ ਸਿਆਸਤ ਦੀ ਗੱਲ ਨਹੀਂ ਸਾ ਕਰ ਰਿਹਾ। ਮੈਂ ਕਹਿ ਰਿਹਾ ਸਾਂ ਕਿ ਦੁਨੀਆ 'ਚ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ। ਅਮਨ ਦੇਖੋ, ਜਿਤਨੀਆਂ ਵੀ ਲੜਾਈਆਂ ਹੋਈਆਂ ਉਹ ਸਭ ਟੇਬਲ ਟਾਕ 'ਤੇ ਖਤਮ ਹੋਈਆਂ ਹੈ। ਭਾਵੇਂ ਵਰਲਡ ਵਾਰ ਲੈ ਲਓ ਜਾਂ ਛੋਟੀਆਂ ਲੜਾਈਆਂ ਲੈ ਲਓ ਜਾਂ ਰੂਸ ਅਮਰੀਕਾ ਦੀਆਂ ਲੜਾਈਆਂ ਲੈ ਲਓ, ਸਭ ਤੋਂ ਜੰਗਾਂ ਦਾ ਇਖਤਤਾਮ ਜਿਹੜਾ ਹੈ ਸੁਲਹ ਫਾਈਨਲ ਹੁੰਦਾ ਹੈ। ਲੇਕਿਨ ਇਹ ਵੇ ਕਿ ਮੈਂ ਜ਼ਿਆਦਾ ਮਤਲਬ ਸਰ ਕਿਸੇ ਮੈਂ ਨਹੀਂ ਪ੍ਰੋਫੈਸ਼ ਕਰਦਾ ਕਿ ਮੈਂ ਆਕੜ ਆਪਣੇ ਕੋਈ ਸਪਿਰਿਚੁਅਲਿਟੀ ਸ਼ੋਅ ਕਰ ਰਿਹਾ ਜਾਂ ਕੋਈ, ਮੈਂ ਤਾਂ ਇੱਕ ਆਮ ਇਨਸਾਨ ਵਾਂਗ ਗੱਲ ਕਰ ਰਿਹਾ। ਕੋਈ ਨਹੀਂ, ਓਕੇ, ਥੈਂਕ ਯੂ ਡਾਕਟਰ ਸਾਹਿਬ, ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ ਜੀ, ਥੈਂਕ ਯੂ। ਵੀਰੋ, ਭੈਣੋ, ਭਰਾਓ, ਇਹ ਵਰਲਡ ਵਾਰ 3 ਇੱਥੇ ਮੈਨੂੰ ਨਹੀਂ ਚਾਹੀਦੀ। ਸੁਨਹਿਰੀ ਯਾਦਾਂ ਦਾ ਪ੍ਰੋਗਰਾਮ ਆ ਅਤੇ ਮੈਂ ਤਾਂ ਤੁਹਾਡੀਆਂ ਯਾਦਾਂ ਸੁਣਨੀਆਂ ਚਾਹੁੰਦਾ, ਖੁਸ਼ੀ ਦੀਆਂ ਹੋਣ, ਕਿਸੇ ਵੇਲੇ ਕੋਈ ਗਮੀ ਦੀ ਵੀ ਹੁੰਦੀ ਆ, ਅਤੇ ਉਹ ਸੁਣਾਓ ਮੈਨੂੰ ਪਲੀਜ਼। ਲੜਾਈ ਝਗੜੇ ਦੀ ਗੱਲ ਮੇਰੇ ਨਾਲ ਨਾ ਕਰਿਆ ਕਰੋ, ਮੈਨੂੰ ਆਪਣੇ ਆਪ ਨੂੰ ਹਰਟ ਹੁੰਦਾ ਇਹ ਨਾ। ਅਤੇ ਚਲੋ, ਔਰ ਇਹ ਅਤੇ ਇੱਕ ਹੋਰ ਚੀਜ਼, ਮੈਂ ਇੱਕ ਥੋੜ੍ਹਾ ਜਿਹਾ ਇੱਕ ਕਿਸੇ ਫੰਕਸ਼ਨ 'ਤੇ ਗਿਆ ਹੋਇਆ ਸੀਗਾ ਅਤੇ ਉੱਥੇ ਇੱਦਾਂ ਹੀ ਨਾ ਮੈਂ ਪੁੱਛ ਬੈਠਾ ਕਿਸੇ ਨੂੰ, ਵੀ ਨਿਆਣਿਆਂ ਨੂੰ ਪੁੱਛ ਬੈਠਾ ਵੀ ਤੁਸੀਂ ਮੈਨੂੰ ਦੱਸੋ ਕਿ ਜਿਹੜੀ ਆ ਵੀਟ ਹੈ ਨਾ, ਜਿਹੜੀਆਂ ਬ੍ਰੈਡਾਂ ਤੁਸੀਂ ਖਾਂਦੇ ਆ, ਉਹ ਕਿੱਦਾਂ ਉਗਾਈ ਜਾਂਦੀ ਆ? ਅਤੇ ਜਿੱਦਾਂ ਆਪਾਂ ਕਹਿ ਦਿੰਦੇ ਨਾ ਵੀ ਕਣਕ ਦੇ ਬੂਟੇ ਹੁੰਦੇ ਸੀਗੇ ਜਾਂ ਕਿੱਦਾਂ, ਉਹ ਇੱਥੇ ਦੇ ਬੱਚੇ ਕਹਿੰਦੇ ਆ ਤਾਂ ਵੀਟ ਟ੍ਰੀਸ, ਔਰ ਉਹਨਾਂ ਨੂੰ ਉਹ ਟ੍ਰੀਜ਼ ਕਹਿੰਦੇ ਆ, ਉਹਨਾਂ ਨੂੰ ਉਹ ਦਰਖਤ ਕਹਿੰਦੇ ਆ। ਅਤੇ ਮੇਰਾ ਖਿਆਲ ਹੈ ਕਿ ਅੱਜ ਦੇ ਇੱਥੇ ਦੇ ਜਿਹੜੋ ਬੱਚੇ ਜੰਮ ਪੜ ਹਨ, ਉਹਨਾਂ ਨੂੰ ਮੇਰਾ ਖਿਆਲ ਹੈ ਕਿ ਉਹਨਾਂ ਨੇ ਕਦੀ ਕਣਕ ਬੀਜੀ ਹੋਈ ਕਦੀ ਦੇਖੀ ਵੀ ਨਹੀਂ ਹੋਣੀ, ਕਿਉਂਕਿ ਇੱਥੇ ਕਾਫੀ ਘੱਟ ਟਾਈਮ ਮਿਲਦਾ ਕਿਸੇ ਨੂੰ ਕਿਸੇ ਫਾਰਮ ਵੱਲ ਜਾਣ ਨੂੰ ਜਾਂ ਕਿੱਦਾਂ। ਅਤੇ ਉਹ ਹੀ ਬੱਚੇ ਇਹਨਾਂ ਚੀਜ਼ਾਂ ਬਾਰੇ ਕਾਫੀ ਜਾਣਦੇ ਹਨ ਜਿਹੜੇ ਕਿ ਆਪਣੇ ਇੰਡੀਆ ਦੇ ਵਿੱਚ ਉਹ ਸੀਜ਼ਨ ਦੇ ਵਿੱਚ ਜਦੋਂ ਕਣਕ ਬੀਜੀ ਹੋਈ ਹੁੰਦੀ ਹੈ ਜਾਂ ਮੱਕੀ ਬੀਜੀ ਹੋਈ ਹੁੰਦੀ ਹੈ ਉੱਥੇ ਜਾਂਦੇ ਆ, ਜਾਂ ਝੋਨਾ ਬੀਜਿਆ ਹੋਇਆ ਹੁੰਦਾ, ਲੱਗਾ ਹੋਇਆ ਹੁੰਦਾ, ਉੱਥੇ ਜਾਂਦੇ ਆ, ਉਹ ਦੇਖਦੇ ਆ। ਹਾਂ, ਇਹਨਾਂ ਨੂੰ ਇੰਨਾ ਜ਼ਰੂਰ ਪਤਾ ਹੁੰਦਾ ਕਿ ਟਮਾਟਰ ਕਿੱਦਾਂ ਲੱਗਦੇ ਆ ਜਾਂ ਮਿਰਚਾਂ ਕਿਸੇ ਵੇਲੇ ਕਿੱਦਾਂ ਲੱਗਦੀਆਂ ਜਾਂ ਹੋਰ ਕਈ ਫਰੂਟ ਜਿਹੜੇ ਆ ਉਹ ਇਹਨਾਂ ਨੂੰ ਦੇਖੇ ਹੋਏ ਅਤੇ ਦਰਖਤ ਹੋਏ। ਅਤੇ ਇਹਨਾਂ ਬਾਰੇ ਅਗਰ ਤੁਹਾਡੀ ਵੀ ਕੋਈ ਹੋਵੇ, ਕੋਈ ਸੁਨਹਿਰੀ ਯਾਦ ਹੋਵੇ, ਜਿਸ ਤਰ੍ਹਾਂ ਕਿ ਮੈਂ ਕਣਕ ਪਹਿਲੀ ਵਾਰ ਦੇਖੀ ਆ 1961 ਦੇ ਵਿੱਚ ਜਦੋਂ ਇੰਡੀਆ ਗਏ ਅਸੀਂ, ਅਤੇ ਉਹ ਇੱਕ ਜਾਂ 2 ਸਾਲ ਪਹਿਲੇ ਸਨ। ਇਟ ਵਾਜ਼ ਐਜੂਕੇਸ਼ਨਲ ਮੇਰੇ ਲਈ, ਕਿਉਂਕਿ ਦੇਖਦੇ ਹੁੰਦੇ ਸੀ ਕਣਕ ਦਾ ਇੱਕ ਇੱਕ ਬੀ ਉਹਨਾਂ ਨੇ ਬੀਜਣਾ, ਅਤੇ ਉਹ 'ਚੋਂ ਉਹ ਜਦੋਂ ਪੌਦੇ ਜਦੋਂ ਬਣ ਜਾਣੇ, ਉਗ ਪੈਣੀ ਕਣਕ, ਫਿਰ ਉਹਨੂੰ ਗੋਡੀ ਦੇਣੀ, ਔਰ ਫਿਰ ਜਦੋਂ ਉਹਨੂੰ ਪੱਕੀ ਹੋਈ ਨਹੀਂ, ਜਦੋਂ ਉਹਦਾ ਰੰਗ ਬਦਲ ਜਾਂਦਾ ਸੀਗਾ, ਉਹਦਾ ਹਰੇ ਤੋਂ ਥੋੜ੍ਹਾ ਜਿਹਾ ਜਿੱਦਾਂ ਸੁੱਕੀ ਹੁੰਦੀ ਆ, ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਹੋ ਜਾਂਦਾ ਸੀਗਾ, ਅਤੇ ਉਹ ਫਿਰ ਉਦੋਂ ਕਹਿੰਦੇ ਸੀ ਵੀ ਹੁਣ ਇਹ ਪੱਕ ਗਈ ਹੈ, ਵੱਢਣ ਵਾਲੀ ਹੋ ਜਾਂਦੀ ਹੈ। ਔਰ ਇਸ ਨਾਲ ਨਾਲ ਮੈਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ, ਉਹਨਾਂ ਨੇ ਕਹਿਣਾ ਵਿੱਚ ਛੋਲੀਆਂ ਵੇਚਿਆ ਜਿਹੜੇ ਕਿ ਛੋਲੇ ਹੁੰਦੇ ਸੀ ਉਹ, ਅਤੇ ਉਹ ਵੀ ਜਦੋਂ ਥੋੜ੍ਹੇ ਜਿਹੇ ਬੂਟੇ ਪੱਕ ਜਾਂਦੇ ਸੀ ਉਹਨਾਂ ਦਾ ਕਲਰ ਚੇਂਜ ਹੋ ਜਾਂਦਾ ਸੀਗਾ, ਅਤੇ ਉਦੋਂ ਫਿਰ ਉਹ ਕਣਕ ਦੇ ਨਾਲ ਹੀ ਉਹ ਵੱਢੇ ਜਾਂਦੇ ਸੀ ਸਾਰੇ। ਔਰ ਇਹ ਇੱਕ ਕਿਸਮ ਦੀ ਐਜੂਕੇਸ਼ਨ ਹੈ, ਔਰ ਆਪਾਂ ਨੂੰ ਅਗਰ ਹੋ ਸਕੇ ਤਾਂ ਕਿਤੇ ਨਾ ਕਿਤੇ ਜਿਹੜੀਆਂ ਆਪਣੀਆਂ ਇਹ ਸੁਨਹਿਰੀ ਯਾਦਾਂ ਨਾ, ਜਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਪਤਾ, ਉਹ ਬੱਚਿਆਂ ਨੂੰ ਚਾਹੇ ਇੰਟਰਨੈਟ ਤੋਂ ਕੱਢ ਕੇ ਚਾਹੇ ਕੋਈ ਫਿਲਮ ਦਿਖਾਲ ਕੇ ਜ਼ਰੂਰ ਉਹਨਾਂ ਨੂੰ ਵੀ ਇਸ ਬਾਰੇ ਐਜੂਕੇਟ ਕਰਨਾ ਚਾਹੀਦਾ। ਤਾਂ ਚਲੋ, ਟਾਈਮ ਵੀ ਨੱਠਾ ਜਾ ਰਿਹਾ, ਔਰ ਸਾਡੇ ਸਟੂਡੀਓ ਦਾ ਨੰਬਰ ਹੈ 03007027024 6। ਅਤੇ ਇੱਕ ਚੀਜ਼ ਦਾ ਹਾਲੇ ਵੀ ਮੈਨੂੰ ਕਿਸੇ ਨੇ ਐਕਸਪਲੇਨੇਸ਼ਨ ਨਹੀਂ ਦਿੱਤਾ
कि जो ये क्यों कहा जाता सीगा भी मामे भाणजे नूं कठिया एक रूम च नहीं होना चाहिए, कोई ये कोई हिस्टोरिकल कोई गल होगी पुरानी कितने कितों लभी होगी या किसी नूं पता होगा तो ये करते हैं। और एक होर चीज़ जिहड़े वर पहमा वर परमा वहमा च पैंदे हन वो ये भी आ जे किते तुसी सवेर नूं जाण लगे आ तां बिल्ली तुहाडा रस्ता कट जांदी आ तां कहिंदे आ माड़ा सगन हुंदा। फिर बिल्ली ने की कुछ क्राइम किया होंगे जिहड़ा तुहाडे ते उहदा इफेक्ट पैना। तो चलो एक कॉलर साडा जुड़ चुके हैं उन्होंने गलबात करते हैं। वेलकम है जी तुहाडा, तुसी कौन बोल रहे हो और कित्थों बोल रहे हो? हेलो जी, मैं हूँ मैं दसिया मैं किताबा पढ़ने का मैं बड़ा शौक है। हाँ जी। मैं हूँ एक उस्ताद दामन एक बड़ा मशहूर शहर होया है जी जी, तो वो एक एक दो शेर सुना देना क्योंकि मैं मतलब शेर बड़े पसंद आते हैं जी जी। वेलकम जी, जी। कोई दबाना चाहे सानू नहीं दबा सकता, कोई किन्ना भी लैके दम खम निकले, दामन शायरी की कोठड़ी विच सुनिया जे वो दो रिवाल्वर ते दस्ती बम निकले जी। बहुत बहुत शुक्रिया, थैंक यू। हाँ जी, ये मेरा ख्याल है इन्हें कोई शायद पुरानी याद कोई चेते आ गई होनी है, इन्होंने ये शेयर सन सुनाया, थैंक यू उन्होंने। और हाँ जी, तो एक होर गल मैनू, मैं अज सवेरे अपने गैरेज दे विच कुछ क्लीयर कर रहा सीगा ते उत्थे ओ एक सुनहरी याद भी कह लो उन्हों, तो मेरा थोड़ा जहा दिल भी भर आया कि उत्थे साढ़े एक जिदा छोटी पट्ठे कुतरन वाली मशीन होंदी ना एडिक जिहड़ा साग सूग कटन लई अजकल यूज करते हैं, मेरे माता जी यूज़ करया करते सन, तो वो देखी मैं कढ़ के उन्हों साफ सूफ करके रखिया तो वह मैं चेता आ गया बिल्कुल भी अपने इंडिया के हत्थों ना साग चीरते होंगे सके तो इतने मशीन ना साग चीर के अपा कर दें। हाँ जी, वेलकम है जी थोड़ा, तुसी कौन बोल रहे हो और कितों बोल रहे हो? ਪਵਰਾ ਸਾਹਿਬ, ਜਿਹੜਾ ਤੁਸੀਂ ਸਵਾਲ ਕੀਤਾ ਨਾ ਕਿ ਮਾਮਾ ਭਾਂਡੇ ਤੋਂ ਲੱਖ ਦੀ ਗੜਕ ਦੀ ਹੋਵੇ ਜੀ ਜੀ, ਤੇ ਉਹ ਕਿਸੇ ਨੇ ਮੈਨੂੰ ਦੱਸਿਆ, ਤੁਸੀਂ ਕਿ ਐਕਸਪਲੇਨ ਨਹੀਂ ਕੀਤਾ। ਹਾਂਜੀ, ਪਰ ਮੈਨੂੰ ਜਿੰਨਾ ਕੁ ਥੋੜ੍ਹਾ ਮੈਨੂੰ ਮੈਂ ਹਜੇ ਸ਼ੋਰ ਨਹੀਂ ਹੈ ਕਿਉਂਕਿ ਪਵਰਾ ਸਾਹਿਬ ਮੈਂ ਮੇਰਾ ਜਿਹੜਾ ਸ਼ੌਕ ਸੀ ਨਾ ਸਾਰੀ ਉਮਰ ਕਿਤਾ ਮੈਂ ਰਮਾਇਣ ਵੀ ਪੜ੍ਹੀ ਆ, ਮਹਾਂਭਾਰਤ ਵੀ ਪੜ੍ਹੀ ਆ, ਤੇ ਮੈਂ ਇਸਲਾਮ ਦੀਆਂ ਬੁੱਕਾਂ ਵੀ ਪੜ੍ਹੀਆਂ, ਮੇਰੇ ਕੋਲ ਅਜੇ ਵੀ ਪਈਆਂ ਨੇ, ਪਰ ਇੰਨਾ ਇੰਨਾ ਇਤਿਹਾਸ ਪੜ੍ਹਨ ਤੋਂ ਬਾਅਦ ਕੋਈ ਨਾ ਕੋਈ ਚੀਜ਼ ਜ਼ਰੂਰ ਭੁੱਲ ਜਾਂਦੀ ਆ। ਇਹ ਜਿਹੜਾ ਜਿਹੜਾ ਮਾਮੇ ਭਾਣਜੇ ਦੀ ਗੱਲ ਵਾ, ਇਹ ਮੈਨੂੰ ਲੱਗਦਾ ਕ੍ਰਿਸ਼ਨ ਭਗਵਾਨ ਜੀ ਨੂੰ ਇਹ ਕਹਿੰਦੇ ਨੇ, ਇਹ ਉਸ ਸਮੇਂ ਦੀ ਗੱਲ ਵਾ, ਕੋਈ ਵੀ ਮਾਮੇ ਨੇ ਨਾ ਮਾਰਨ ਗਿਆ ਸੀਗਾ ਇਹਨਾਂ ਨੂੰ ਆਪਣੇ ਭਾਣਜੇ ਨੂੰ, ਅਤੇ ਉੱਤੋਂ ਕੋ ਜਿੱਦਾਂ ਉਹ ਜਿੱਦਾਂ ਇੰਡੀਆ ਦੇ ਵਿੱਚ ਚੱਲਦਾ ਕਿਸੇ ਨੂੰ ਸ਼ਰਾਬ ਦੇ ਦਿੱਤਾ ਕਿਸੇ ਨੂੰ ਵਰ ਦੇ ਦਿੱਤਾ, ਹਾਲਾਂਕਿ ਸਿੱਖੀ ਵਿੱਚ ਵਰ ਸ਼ਰਾਬ ਇਹ ਚੀਜ਼ਾਂ ਨਹੀਂ ਹਨ ਜੀ ਜੀ। ਤੇ ਇਹ ਕ੍ਰਿਸ਼ਨ ਦਾ ਤੇ ਉਹਦਾ ਮਾਮਾ ਗਿਆ ਸੀ ਉਹਨੂੰ ਮਾਰਨ ਵਾਸਤੇ, ਕੁਛ ਇੱਦਾਂ ਹੈ, ਮੈਂ 100% ਨਹੀਂ ਹੈ ਕਿ ਦਿਮਾਗ 'ਚੋਂ ਜਿਹੜੀ ਕਿੰਨਾ ਕੁਛ ਨਿਕਲ ਚੁੱਕਾ ਹੋਣ, ਕਿਉਂਕਿ ਮੈਂ ਵੀ ਕਹਾਂ ਕਿ ਮੈਨੂੰ ਯਾਦ ਵਾ ਇੰਨਾ ਕੁ ਪਤਾ ਵੀ ਇਹ ਕ੍ਰਿਸ਼ਨ ਭਗਵਾਨ ਦੇ ਵੇਲੇ ਦੀਆਂ ਗੱਲਾਂ ਨੇ, ਮਾਮਾ ਵੀ ਉਹਨਾਂ ਨੂੰ ਮਾਰਨ ਗਿਆ ਸੀ, ਆਪਸ ਵਿੱਚ ਝਗੜੇ ਵੀ ਹੋਏ ਆ, ਵੀਰ ਜੀ ਮੇਰਾ ਖਿਆਲ ਫਿਰ ਇਹਨਾਂ ਦੇ ਹੋਇਆ ਇੱਦਾਂ, ਇਹਨਾਂ ਦੇ ਮਾਮੇ ਦਾ ਨਾਂ ਕੌਣ ਸੀਗਾ? हाँ जी, मेरा ख्याल वीर जी इन्हों के मामे का ना शायद हो सकता मैं गलत हो, कंस सिगा मेरा ख्याल, कंस मामा कंस। हाँ जी, हाँ जी, और मैनू ये पूरी चंगी तरह गल का चेता नहीं गा, इस वास्ते मैं ये गल नहीं सुनाई, चंगा होया तुसी क्लीयर कर दिती है। बिल्कुल, चेता मैनू भी नहीं पवरा सी, जिदा मैं कहा ना सारी उम्र ते मैं मेरा शौक ही है सी पढ़न दा, मैं जड़ी किताब मेरी ते लाइब्रेरी बड़ी पई सी घर, मैं 300 किताब अपने मित्र नूं वुल्वर हैम्पटन भेजी आ, 300 किताब तुसी ओदा, मैनू फोन आया सी मेरे मित्र दा जी जी, ਉਹ ਕਹਿੰਦੇ ਭੋਗਲ ਸਾਹਿਬ ਇੱਕ ਵਾਰੀ ਇੱਥੇ ਆਏ ਸੀ ਮੈਨੂੰ ਮਿਲਣ ਵਾਸਤੇ, ਉਹ ਕਹਿੰਦੇ ਭੋਗਲ ਸਾਹਿਬ ਆਹ ਕਿਤਾਬਾਂ ਅਸੀਂ ਤੁਸੀਂ ਤਾਂ ਹੁਣ ਪੜ੍ਹ ਲਈ ਆ, ਹੁਣ ਤੁਸੀਂ ਤੁਹਾਡਾ ਦੇਖੋ ਓਵਰ 80 ਆ, ਅਤੇ ਹੁਣ ਤੁਸੀਂ ਕਿਹੜੇ ਕਿਤਾਬਾਂ ਪੜ੍ਹਨੀ ਕਿਸੇ ਨੂੰ ਵੰਡ ਦਈਏ। ਮੈਨੂੰ ਉਸ ਮੇਰੇ ਆਪਣੇ ਮਿੱਤਰ ਦਾ ਇਹ ਜਿਹੜਾ ਸੁਝਾਅ ਸੀ ਬਹੁਤ ਚੰਗਾ ਲੱਗਾ, ਅਤੇ ਮੈਂ ਇੱਥੇ ਮੇਰਾ ਇੱਕ ਹੋਰ ਮਿੱਤਰ ਸੀ ਨਰਿੰਦਰ ਸਿੰਘ ਮਿੱਠਾ, ਉਹ ਰਿਟਾਇਰ ਪ੍ਰਿੰਸੀਪਲ ਸੀਗੇ, 100 ਕਿਤਾਬ ਉਹਨਾਂ ਨੇ ਵੀ ਦਿੱਤੀ ਮੈਨੂੰ, ਅਤੇ ਅਸੀਂ ਇਕੱਠੀਆਂ ਕਰਕੇ ਉਹਨਾਂ ਨੂੰ ਭੇਜੀਆਂ ਵੀ ਇਹ ਕਿਤਾਬਾਂ ਵੰਡ ਦਿਓ ਲੋਕਾਂ ਨੂੰ, ਅਤੇ ਲੋਕ ਇਹ ਗਿਆਨ ਵੰਡ ਦਈਏ। ਮੈਨੂੰ ਆਹ ਜਿਹੜੀ ਗੱਲ ਤੁਸੀਂ ਮੈਨੂੰ ਪੁੱਛੀ ਹੈ ਨਾ ਵੀ ਇਹ ਕਿੱਦਾਂ ਸ਼ੁਰੂ ਹੋਇਆ, ਇੰਨੀ ਕੁ ਮੈਨੂੰ ਯਾਦ ਹੋ ਕਿ ਮਾਮਾ ਕੰਸ ਇੱਕ ਬਿਲਕੁਲ ਠੀਕ, ਤੁਹਾਨੂੰ ਤੁਹਾਨੂੰ ਸਗੋਂ ਯਾਦ ਸੀ, ਮੈਨੂੰ ਭੁੱਲ ਗਿਆ ਸੀ ਉਹਦੇ ਮਾਮੇ ਨੂੰ ਕੰਸ ਸੀਗਾ ਵਾਕਿਆ ਹੀ।
ਮੈਨੂੰ ਪ੍ਰੋਪਰਲੀ ਇਸ ਚੀਜ਼ ਦਾ ਸਟੋਰੀ ਦਾ ਪਤਾ ਨਹੀਂਗਾ, ਇਸ ਵਾਸਤੇ ਮੈਂ ਨਹੀਂ ਕੁਛ ਕਿਹਾ। ਹਾਂਜੀ, ਵੀ ਮੰਨਦਾ ਵੀ ਇਹ ਸਿਰਫ ਅੰਧ ਵਿਸ਼ਵਾਸ ਬਲਾਈਂਡ ਫੇਥ ਹੀ ਆ, ਉਹ ਇਹ ਉਸ ਸਮੇਂ ਤੋਂ ਆਦ ਕਾਲ ਤੋਂ ਉੱਥੇ ਚੱਲ ਰਿਹਾ, ਕਿਸੇ ਨੂੰ ਵਰ ਦੇ ਦਿੱਤਾ, ਕਿਸੇ ਨੂੰ ਸਿਰਾਪ ਦੇ ਦਿੱਤਾ, ਐਂ ਹੋ ਜਾਏਗਾ, ਐਂ ਹੋ ਜਾਏਗਾ। ਇਸ ਤੇ ਭਵਰਾ ਸਾਹਿਬ, ਮੈਂ ਤਾਂ ਇੰਨਾ ਕੁ ਮੈਨੂੰ ਯਾਦ ਵਾ ਉਸ ਵੇਲੇ ਦੀ ਇਹ ਗਾਥਾ ਆ। ਠੀਕ ਆ ਜੀ, ਹਾਂਜੀ, ਕ੍ਰਿਸ਼ਨ ਦੇ ਵੇਲੇ ਦੀ ਗਾਥਾ ਆ ਇਹ। ਜੀ ਜੀ, ਥੈਂਕ ਯੂ ਤੁਹਾਡਾ ਐਕਸਪਲੇਨ ਕਰਨ ਦਾ, ਬਹੁਤ ਧੰਨਵਾਦ। ਕੋਈ ਨਹੀਂ, ਥੈਂਕ ਯੂ, ਕੋਈ ਨਹੀਂ, ਕੋਈ ਨਹੀਂ। ਪ੍ਰੋਗਰਾਮ ਇੱਦਾਂ ਸਗੋਂ ਜੇ ਜਾਣਕਾਰੀ ਇੱਕ ਦੋ ਨੂੰ ਦੇਣੀ, ਸਗੋਂ ਪ੍ਰੋਗਰਾਮ ਸੋਹਣਾ ਬਣਦਾ। ਜੀ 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 ਜੀ, ਹੈਗਾ ਨਾ ਜੀ, ਬਿਲਕੁਲ ਜੀ, ਬਿਲਕੁਲ। ਓਕੇ ਭਵਰਾ ਸਾਹਿਬ, ਥੈਂਕ ਯੂ ਜੀ, ਥੈਂਕ ਯੂ। ਮੇਰਾ ਤੇ ਵੀਰੋ, ਭੈਣੋ, ਭਰਾਵੋ, ਦੋਸਤੋ, ਮਿੱਤਰੋ, ਬੱਚਿਓ, ਬਜ਼ੁਰਗੋ, ਮੇਰਾ ਪ੍ਰੋਗਰਾਮ ਤੇ ਬਣਦਾ ਹੀ ਤੁਹਾਡੀਆਂ ਕਾਲਾਂ ਦੇ ਨਾਲ ਆ, ਕਿਉਂਕਿ ਜੇ ਮੈਂ ਇਕੱਲਾ ਹੀ ਬੋਲਦਾ ਰਹਾਂ, ਇਹ ਅਸਲੀ ਪ੍ਰੋਗਰਾਮ ਮੇਰੀਆਂ ਸੁਨਹਿਰੀ ਯਾਦਾਂ ਸੁਣਦਾ ਨੀਗਾ, ਇਹ ਇਕੱਠੀਆਂ ਤੁਹਾਡੀਆਂ ਵੀ ਕੁਛ ਹੋਣ ਨਾਲ ਮਿਕਸ ਜਿਹਾ ਕੰਮ ਹੋਵੇ ਅਤੇ ਉਹ ਫਿਰ ਪ੍ਰੋਗਰਾਮ ਨੂੰ ਚਾਰ ਚੰਦ ਲੱਗ ਜਾਂਦੇ ਆ। ਅਤੇ ਉੱਦਾਂ ਤਾਂ ਆਪਣੇ ਜਿੰਨੇ ਵੀ ਵੀਰ ਭੈਣ ਭਰਾ ਸਾਰੇ ਪ੍ਰੋਗਰਾਮ ਸੁਣਦੇ ਆ, ਮੇਰਾ ਇਕੱਲੇ ਦਾ ਪ੍ਰੋਗਰਾਮ ਨਹੀਂ, ਕਾਂਸ਼ੀ ਟੀ ਵੀ ਦੇ ਸਾਰੇ ਪ੍ਰੋਗਰਾਮ ਦੀ ਨੂੰ ਉਸ ਲਾਉਂਦੇ ਆ, ਦੇ ਲਾਈਕ ਇਟ, ਔਰ ਗੱਲ ਕਰਦੇ ਆ ਅਤੇ ਕਿਸੇ ਵੇਲੇ ਮੇਰੇ ਪ੍ਰੋਗਰਾਮ ਦੀ ਅਤੇ ਹੋਰਨਾਂ ਪ੍ਰੋਗਰਾਮਾਂ ਦੀ ਵੀ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਆ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ? ਹੈਲੋ ਭਵਰਾ ਜੀ, ਮੈਂ ਤਰਸੇਮ ਬੈਦਪੁਰ ਤੋਂ ਤੁਹਾਡੇ ਪ੍ਰੋਗਰਾਮ ਸ਼ਾਮਿਲ ਹੋਇਆ ਹਾਂ। ਹਾਂਜੀ ਤਰਸੇਮ ਭੰਗੜ ਜੀ, ਸੁਣਾਓ ਕੀ ਹਾਲ ਚਾਲ ਹੈ? ਯਾ ਠੀਕ ਠਾਕ ਹੈ ਜੀ। ਅਤੇ ਜੋ ਭੋਗਲ ਜੀ ਨੇ ਐਕਸਪਲੇਨ ਕੀਤਾ ਹੈ ਮਾਮਾ ਭਾਣਜਾ ਦਾ ਕੀ ਰੀਜ਼ਨ ਹੈ, ਮੈਂ ਵੀ ਇਹੀ ਸੁਣਿਆ ਆ, ਹੋਰ ਤਾਂ ਕੋਈ ਕਹਾਣੀ ਨਹੀਂ, ਅਸੀਂ ਇਹੀ ਆ ਮਾਮਾ ਭਾਣਜਾ ਅਤੇ ਹੋਰ ਮੈਨੂੰ ਤਾਂ ਪਤਾ ਨਹੀਂ ਹੈ ਵੈਸੇ। ਹੋਰ ਭਵਰਾ ਜੀ, ਅੱਜ ਕੱਲ੍ਹ ਮੌਸਮ ਬੜਾ ਅੱਛਾ ਹੈ। ਬਿਲਕੁਲ ਜੀ, ਇੱਥੇ ਦਾ ਜਿੱਦਾਂ ਮੌਸਮ ਦਾ ਕੋਈ ਪਤਾ ਹੀ ਨਹੀਂ ਹੁੰਦਾ, ਪਿਛਲੇ ਹਫ਼ਤੇ ਕੁਛ ਸੀਗਾ, ਹੁਣ ਇਸ ਹਫ਼ਤੇ ਦੇਖ ਲਓ ਕੀ ਹੋ ਰਿਹਾ। ਬਹੁਤ ਸੋਹਣਾ ਮੌਸਮ ਹੈ ਜੀ, ਬੈਦਪੁਰ 'ਚ ਹੈ, ਸਾਡੇ ਬੈਦਪੁਰ ਦੀ ਸਭਾ ਸੀ ਸਾਈਡ 'ਤੇ ਗਏ ਸੀਗੇ, ਬੜਾ ਆਨੰਦ ਆ ਹੋਇਆ, ਠੀਕ ਠਾਕ ਹੈ। ਤੁਸੀਂ ਵੀ ਕਦੇ ਸੀ ਸਾਈਡ 'ਤੇ ਗਏ ਹੋ? ਹਾਂਜੀ, ਕਿਤੇ ਨਾ ਕਿਤੇ ਚੱਕਰ ਲੱਗਦਾ ਰਹਿੰਦਾ, ਪਰ ਹੁਣ ਇੱਦਾਂ ਵੀ ਜੇ ਕੋਈ ਗਰੁੱਪ ਹੋਵੇ ਤਾਂ ਉਹਨਾਂ ਦੇ ਨਾਲ ਚੱਲ ਜਾਈਦਾ, ਇਕੱਲਿਆਂ ਨੂੰ ਜਾਣ ਦਾ ਉੱਦਾਂ ਵੀ ਕੁਛ ਮਜ਼ਾ ਨਹੀਂ ਆਉਂਦਾ। ਜਿੱਦਾਂ ਅੱਗੇ ਤਾਂ ਫੈਮਿਲੀ ਦੇ ਨਾਲ ਪਰਿਵਾਰ ਜੋ ਬੱਚੇ ਛੋਟੇ ਹੁੰਦੇ ਸੀ ਚੱਲ ਜਾਈਦਾ ਸੀਗਾ, ਬੜਾ ਅੱਛਾ ਲੱਗਦਾ ਸੀਗਾ, ਅਤੇ ਕਿਸੇ ਵੇਲੇ ਮੰਮੀ ਡੈਡੀ ਨੂੰ ਵੀ ਨਾਲ ਲੈ ਜਾਈਦਾ ਸੀਗਾ। ਅਤੇ ਤਰਸੇਮ ਜੀ, ਤੁਸੀਂ ਦੱਸੋ ਮੈਨੂੰ ਵੀ ਜਿਹੜੇ ਆਪਾਂ ਇਹ ਸੁਨਹਿਰੀ ਯਾਦਾਂ ਦੀਆਂ ਗੱਲਾਂ ਕਰ ਰਹੇ ਹਾਂ, ਇਹ ਤੁਸੀਂ ਵੀ ਆਪਣੀ ਕੋਈ ਸੁਨਹਿਰੀ ਯਾਦ ਸਾਡੇ ਨਾਲ ਸ਼ੇਅਰ ਕਰੋ ਜ਼ਰੂਰ। ਭਵਰਾ ਜੀ, ਮੈਂ ਅੱਜ ਪ੍ਰਪੇਅਰ ਨਹੀਂ ਕੀਤਾ, ਮੈਂ ਟੈਲੀਫੋਨ ਬਲ ਹੁਣੇ ਮੈਂ ਟੈਲੀਵਿਜ਼ਨ ਔਨ ਕੀਤਾ ਤਾਂ ਭੋਗਲ ਜੀ ਲੈਸ ਆਪਣੇ ਪੀਟਬਰਾ ਵਾਲੇ ਉਹੀ ਗਦਾਸਦੇ ਸੀਗੇ, ਅਤੇ ਹੋਰ ਅੱਜ ਸੁਨਹਿਰੀ ਯਾਦ ਰਹੀ ਆ, ਅਫਰੀਕਾ 'ਚ ਮੈਂ ਕਾਫੀ ਚਿਰ ਹਾਂ, ਉੱਥੇ ਦੇ ਤੁਹਾਨੂੰ ਪਤਾ ਹੀ ਆ, ਆਈ ਥਿੰਕ ਮੈਂ ਕਾਫੀ ਉੱਥੇ ਦੀਆਂ ਸੁਨਹਿਰੀ ਯਾਦਾਂ ਕਹੀਆਂ, ਹੁਣ ਤਾਂ ਸਰੋਤੇ ਤਾਂ ਦੇ ਵਿਲ ਬੀ ਫੈਡ ਅਪ ਵਿਦ ਉਹੀ ਸੀਗਾ। ਜੋ ਤੁਸੀਂ ਦੇਖਿਆ ਹੈ ਨਾ ਉੱਥੇ ਮੁੰਬਾਸਾ ਦੇ ਵਿੱਚ, ਸਾਰੇ ਬੰਬੇ ਆਪਣੇ ਬੰਬੇ ਤੋਂ ਮੁੰਬਾਸਾ ਜਾਂਦੇ, ਫਿਰ ਮੁੰਬਾਸਾ ਤੋਂ ਬੰਬੇ ਜਾਂਦੇ ਸੀਗੇ ਸਾਰੇ ਜਿੰਨੇ ਵੀ ਸੀਗੇ, ਇਹ ਇੱਕ ਮੇਨ ਜਿੱਦਾਂ ਨਾ ਸਟੇਸ਼ਨ ਸੀਗਾ ਆਪਣੇ, ਸਪੈਸ਼ਲੀ ਪੰਜਾਬੀ ਸਾਰੇ ਉੱਥੇ, ਜਿਸ ਗੁਰਦੁਆਰੇ ਤੁਸੀਂ ਗੱਲ ਕਰਦੇ ਹੁੰਦੇ ਆ ਉਸ ਗੁਰਦੁਆਰੇ ਆ ਕੇ ਰਹਿੰਦੇ ਹੁੰਦੇ ਸੀਗੇ ਆਪਣੇ ਪੰਜਾਬੀ ਕਮਿਊਨਿਟੀ ਦੇ ਨੇ, ਹੋਰ ਕਮਿਊਨਿਟੀਆਂ ਵੀ ਕਿਸੇ ਵੇਲੇ ਆ ਜਾਂਦੀਆਂ ਸੀਗੀਆਂ, ਅਤੇ ਉਹਨਾਂ ਬਾਰੇ ਕੋਈ ਨਾ ਕੋਈ ਅਗਰ ਤੁਹਾਡੇ ਕੋਲ ਗੱਲਬਾਤ ਹੋਵੇ, ਕੋਈ ਸੁਨਹਿਰੀ ਯਾਦ ਹੋਵੇ ਤਾਂ ਜ਼ਰੂਰ ਚੇਤੇ ਰੱਖਣਾ ਔਰ ਆਪਣੇ ਅਗਲੇ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਸੁਣਾਉਣੀ ਕੋਈ ਨਾ ਕੋਈ, ਪਲੀਜ਼। ਇਹ ਹੈ ਉੱਥੇ ਤਾਂ ਸਾਡੇ ਗੁਰਦੁਆਰੇ ਤਾਂ ਤੁਸੀਂ ਦੇਖਿਆ ਹੀ ਆ ਕਿ ਜਦੋਂ ਵੀ ਕੋਈ ਜਹਾਜ਼ ਆਉਣਾ ਤਾਂ ਗੁਰਦੁਆਰੇ ਦਾ ਮੁਸਾਫਰਖਾਨਾ ਜਿਹੜਾ ਸੀ ਉੱਥੇ ਮੇਲਾ ਲੱਗ ਜਾਂਦਾ ਹੁੰਦਾ ਸੀਗਾ, ਅਤੇ ਉਹਨਾਂ ਨੂੰ ਰੂਮ ਅਲੋਟ ਕਰਨਾ, ਅਤੇ ਮੈਂ ਵੀ ਕਾਫੀ ਇਨਵੋਲਵ ਹੋਇਆ। ਸਾਡੇ ਗ੍ਰੰਥੀ ਸੀਗਾ ਗਿਆਨੀ ਗੋਪਾਲ ਸਿੰਘ, ਉਹਨਾਂ ਦਾ ਨਾਮ ਸੀਗਾ, ਉਹਨਾਂ ਨੇ ਮੈਨੂੰ ਕਹਿ ਦੇਣਾ ਵੀ ਰੂਮ ਦੇਓ, ਆਹ ਚੀਜ਼ ਕਰੋ, ਅਤੇ ਗਿਆਨੀ ਗੋਪਾਲ ਸਿੰਘ ਦੇ ਲੜਕੇ ਜਿਹੜੇ ਸੀ ਤਾਰਾ ਸਿੰਘ, ਉਹ ਟੀਚਰ ਸਨ, ਉਹ ਸਾਨੂੰ ਪੜ੍ਹਾਉਂਦੇ ਹੁੰਦੇ ਸਨ, ਅਤੇ ਹੋਰ ਉੱਥੇ ਕਮੇਟੀ ਮੈਂਬਰ ਸੀਗੇ ਦੀਦਾਰ ਸਿੰਘ ਚਾਨਾ, ਹੋਰ ਕਈ ਕਮੇਟੀ ਮੈਂਬਰ ਸੀ। ਮੈਂ ਵੀ ਕਾਫੀ ਇੰਟਰਸਟ ਰੱਖਦਾ ਹੁੰਦਾ ਸੀਗਾ, ਸਾਡੇ ਇੱਕ ਡਾਕਟਰ ਹੁੰਦਾ ਸੀਗਾ ਡਾਕਟਰ ਸ਼ਮਸ਼ੇਰ ਸਿੰਘ ਢਿੱਲੋਂ, ਤੇ ਦੱਸਦੇ ਆ ਕਿ
मैं हूं तो मुंबासी नहीं गया, ही इज 93 नाउ एंड ही इज स्टिल प्रैक्टिसिंग इन मुंबासा, शमशेर सिंह ढिल्लों डॉक्टर हुंदा सीगा ते उन्हें उसे स्कूल तो जिथों मैं पढ़िया सीगा अली दीना विश्रम हाई स्कूल तो फॉर्म 4 पास की थी, फर्स्ट डिवीजन बिच इत्थे इंग्लैंड आके उन्हें MBBS डॉक्टर का कोर्स किया, फिर वो वापस जाके तो उत्थे प्रैक्टिस कर लग पाया, हाली तक भी वह प्रैक्टिस करता है एज फार एज आई नो, ही इज अ वेरी गुड डॉक्टर, ते फिर वो सभा का प्रधान भी रहा उत्थे, बड़ा प्रोमिनेंट मैंबर सीगा मुंबासा कम्यूनिटी का, जिदा तुम दसदे हो मुंबासा वाज अ गेट वे टू केनिया युगांडा Tanganyika. It used to call Tanganyika, now it's Tanzania. Or Belgian Congo, sare nu Mombasa to utthe jahaz utar ke jande hunde san. Te Mombasa bahut gurdwara bahut ronak hundi sigi. Inna yaad hai mainu. Or bhi kade kade yaad aa janda koi Mombasa di gal kare ta phir mainu yaad aa janda. Te sande koi apne celebrity vi utthe aaye aa. जी कोई सेलिब्रिटी भी आए जिदा कोई एक्टर जां कोई ज्ञानी जां कोई जड़े कोई सिंगर कोई इदा भी उत्थे रहे तुहाडे कोल आके मुहम्मद रफी अच्छा उत्थे आए सन गुरुद्वारे तो नहीं आए वो कैनिया च आए सी छुट्टियां सन ते मैं नरोबी गया सीगा तां वो रेलवे ट्रेन च उत्थे रेलवे स्टेशन ते बहुत भीड़ पई सी उन्हां नूं देखण वास्ते ते असी नरोबी उन्हां नूं देखण गए सीगे बड़े अच्छे इंसान सन ते तुहानूं पता ही आ कि जिहड़ी ट्रेन सी वो नरोबी तो शाम नूं चल जाणी सारी रात तुरी रहे तुरी रहे सवेर नूं 10 बजे जाके मुंबासे पहुंचे इसे तरह मुंबासे तो शाम नूं ट्रेन चल पैनी तां सारी रात चलनी तां नरोबी 10 बजे पहुंच जांदी हुंदी सी ते उन्हां दा रास्ते विच मेल हुंदा सी उन्हां ट्रेनां दा वूई इक स्टेशन सीगा VOI वूई ओह सेंटर विच रेलवे स्टेशन आउंदा हुंदा सीगा ते उत्थे उन्हां दा मेल हुंदा सी उत्थे दोए ट्रेनां खड़ जाणियां खड़ के तां फिर कुछ आराम करना ते फिर उत्थों चलनियां उत्थे नूं टांगे नूं भी उत्थों जंक्शन सीगा टांगे नूं भी उत्थों ट्रेन जांदी हुंदी सी ते बड़ा ही अच्छा माहौल हुंदा सी वेरी गुड एटमोसफेयर इन्ना याद है बाबरा जी थैंक यू वेरी मच थैंक यू जी तुहाडा बाय बाय जी थैंक यू जी एहसान तरसेम बंगड़ जी जो कि बैडफोर्ड तो साढ़े नाल जुड़े हुए सन और जदों तक जदों के कोई अफरीका की गल करनी शुरू कर दिंदा और स्पेशली ट्रेन जर्नीस बारे गल करदा क्योंकि मेरे पिता जी रेलवे के इंपलॉय सन तो सानू भी किस किस वेले ट्रेन च सफ़र करन दा मौका मिलदा सीगा जिस तरह के कटाली तो नैरोबी नूं जां फिर नैरोबी तो कटाली नूं ਰਾਹ ਦੇ ਵਿੱਚ ਕਈਆਂ ਸਟੇਸ਼ਨਾਂ 'ਤੇ ਖੜ੍ਹੇ ਹੋ ਕੇ ਆਉਂਦੇ ਹੁੰਦੇ ਸੀ ਅਤੇ ਸਟ੍ਰੇਂਜ ਚੀਜ਼ ਇਹ ਹੁੰਦੀ ਸੀ ਕਿ ਰੇਲਵੇ ਵਾਲੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਸੀਗੇ ਇੱਕ ਸਟੇਸ਼ਨ ਤੋਂ ਜਦੋਂ ਉੱਥੇ ਖੜ੍ਹੀ ਹੋਣੀ 10-15 ਮਿੰਟ ਤੋਂ ਜ਼ਿਆਦਾ ਤਾਂ ਮੇਰੇ ਪਿਤਾ ਜੀ ਉਹਨਾਂ ਨੇ ਉੱਤਰ ਜਾਣਾ ਉੱਥੇ ਆਪਣੇ ਸਟੇਸ਼ਨ 'ਤੇ ਚੱਲ ਜਾਣਾ ਔਰ ਗੱਲਾਂ ਬਾਤਾਂ ਕਰਕੇ ਉੱਥੇ ਆਪਣੇ ਫਰੈਂਡਸ ਨੂੰ ਮਿਲ ਕੇ ਆਉਣਾ ਔਰ ਜਿਹੜਾ ਸਫ਼ਰ ਜਦੋਂ ਟ੍ਰੇਨ ਚੱਲਣੀ ਸ਼ੁਰੂ ਹੋ ਜਾਂਦੀ ਸੀ ਨਾ ਜਿਸ ਤਰ੍ਹਾਂ ਕਿ ਉੱਥੇ ਦੇ ਨੇਟਿਵ ਲੋਕ ਜੋ ਅਫਰੀਕਨ ਸਨ ਉਹਨਾਂ ਦਿਨਾਂ ਵਿੱਚ ਫਾਰਮਰਸ ਕੰਮ ਕਰਦੇ ਸੀ ਉਹ ਟ੍ਰੇਨ ਜਦੋਂ ਉਸ ਇਲਾਕੇ ਵਿੱਚ ਲੰਘਦੀ ਸੀ ਤਾਂ ਸਾਰੇ ਇਕੱਠੇ ਹੋ ਕੇ ਦੇਖਣ ਲੱਗ ਪੈਂਦੇ ਸੀ ਅਤੇ ਸਾਨੂੰ ਬੜਾ ਅਜੀਬ ਜਿਹਾ ਲੱਗਦਾ ਹੁੰਦਾ ਸੀਗਾ ਅਤੇ ਅਸੀਂ ਕਹਿਣਾ ਵੀ ਪਤਾ ਨਹੀਂ ਹੋ ਸਕਦਾ ਇੱਥੇ ਹੀ ਇੱਦਾਂ ਪਰ ਇਹ ਚੀਜ਼ਾਂ ਜਦੋਂ ਅਸੀਂ ਇੰਡੀਆ ਟਰੈਵਲ ਕਰਦੇ ਸੀਗੇ ਬੰਬੇ ਟੂ ਜਲੰਧਰ ਤੱਕ 3 ਜਾਂ 2 ਜਾਂ 3 ਦਿਨ ਦਾ ਸਫ਼ਰ ਹੁੰਦਾ ਸੀਗਾ ਉਹੀ ਚੀਜ਼ਾਂ ਸਾਨੂੰ ਉੱਥੇ ਦੇਖਣ ਨੂੰ ਮਿਲਦੀਆਂ ਸੀ ਜਿਹੜੇ ਆਪਣੇ ਏਸ਼ੀਅਨ ਜਿਹੜੇ ਸੀਗੇ ਉਹ ਟਰੈਕ ਦੇ ਲਾਗੇ ਲਾਗੇ ਰਹਿੰਦੇ ਸੀ ਉਹ ਵੀ ਟ੍ਰੇਨ ਦੇ ਵਿੱਚੋਂ ਦੇਖਦੇ ਬਾਹਰੋਂ ਦੇਖਦੇ ਹੁੰਦੇ ਸੀਗੇ ਅਤੇ ਇੱਕ ਹੋਰ ਕਾਲਰ ਜੁੜ ਚੁੱਕੇ ਹਨ ਵੈਲਕਮ ਹੈ ਜੀ ਤੁਹਾਡਾ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਭਾਜੀ ਪਹਿਲਾਂ ਤਾਂ ਤੁਹਾਨੂੰ ਨਮਸਕਾਰ ਜੈ ਗੁਰਦੇਵ ਧੰਨ ਗੁਰਦੇਵ ਜੀ ਮੈਂ ਨਾ ਆਪਣੇ ਇੱਥੋਂ ਬੋਲਦੀ ਹਾਂ ਬਿਲਸਟਨ ਤੋਂ ਮੇਰਾ ਨਾਮ ਰਾਜ ਹਾਂਜੀ ਰਾਜ ਵੈਲਕਮ ਹੈ ਜੀ ਤੁਹਾਡਾ ਤੇ ਮੈਂ ਪਹਿਲੀ ਵਾਰੀ ਤੁਹਾਡੇ ਪ੍ਰੋਗਰਾਮ ਤੇ ਆਈ ਹਾਂ
ਵੈਲਕਮ ਜੀ, ਇੱਦਾਂ ਆਇਆ ਕਰੋ, ਕੁਛ ਨਾ ਕੁਛ ਸੁਣਾਇਆ ਕਰੋ ਸਾਨੂੰ। ਹਾਂਜੀ ਹਾਂਜੀ, ਆਪ ਜੀ ਇਹ ਨਾ ਉਹ ਗੱਲਬਾਤ ਕਰ ਰਹੇ ਸੀ ਮਾਮੇ ਭਾਂਜੇ ਬਾਰੇ ਨਾ। ਹਾਂਜੀ ਹਾਂਜੀ, ਤਾਂ ਮੈਨੂੰ ਇੱਕ ਫਨੀ ਗੱਲ ਬਚਪਨ ਦੀ ਯਾਦ ਆ ਗਈ ਜੀ ਜੀ, ਤੇ ਮੈਂ ਸੋਚਿਆ ਚਲੋ ਇਹ ਸ਼ੇਅਰ ਕਰ ਲੈਂਦੇ ਹਾਂ। ਕਿਉਂਕਿ ਜਦੋਂ ਪਹਿਲੇ ਬਿਜਲੀ ਪੈਂਦੀ ਹੁੰਦੀ ਸੀ ਨਾ, ਲਾਈਟਨਿੰਗ, ਹਾਂਜੀ, ਤੇ ਆਪਾਂ ਨੂੰ ਆਪਣੇ ਪੇਰੈਂਟਸ ਕਹਿ ਦਿੰਦੇ ਸੀਗੇ ਵੀ ਮਾਮਾ ਭਾਣਜਾ ਨੀ ਇਕੱਠਾ ਬੈਠੋ, ਬਿਜਲੀ ਪੈ ਜਾਣੀ ਆ ਜੀ ਜੀ, ਤੇ ਬਿਜਲੀ ਪੈ ਜਾਂਦੀ ਹੁੰਦੀ ਆ, ਤੇ ਜਦੋਂ ਬਿਜਲੀ ਪਵੇ ਤੇ ਮੇਰੀ ਮੰਮ ਕਹਿੰਦੇ ਅਸੀਂ ਨਾ ਦੋ ਦੋ ਜਿੱਦਾਂ ਵੀ ਲਾ ਲਓ ਵੀ ਤਿੰਨ ਚਾਰ ਭੈਣਾਂ ਇੱਕੋ ਜਿਹੀਆਂ ਸੀਗੀਆਂ, ਤੇ ਮੰਮ ਕਹਿੰਦੇ ਬਿਜਲੀ ਪੈਣ ਲੱਗੀ ਆ ਤਾਂ ਤੁਸੀਂ ਹਨਾ ਬਾਬਿਆਂ ਦੇ ਨਾਂ ਲਓ, ਹਨਾ ਬਾਬੇ ਦਾ ਨਾਂ ਲੈਣਾ। ਉਹਨਾਂ ਨੇ ਖਰੀ ਸਾਨੂੰ ਕਿਹਾ ਬਾਬੇ ਦਾ ਨਾਂ ਲੈਣਾ, ਅਸੀਂ ਸੋਚਿਆ ਬਾਬਿਆਂ ਦੇ ਨਾਂ ਲੈਣਾ ਕਹਿੰਦੇ ਆ, ਤੇ ਸਾਡੇ ਬਾਬੇ ਪੰਜ ਸੀਗੇ ਨਾ, ਅਸੀਂ ਆਪਣੇ ਬਾਬਿਆਂ ਦੇ ਨਾਂ ਲੈਣ ਲੱਗੇ। ਸਾਰਿਆਂ ਦੇ ਜਦੋਂ ਨਾਂ ਅਸੀਂ ਲਏ ਹਨਾ ਇੱਕ ਕਰਕੇ, ਦੋ ਚਾਰ ਪੰਜਵੇਂ ਤੇ ਆਏ ਤੇ ਉਹ ਮੇਰੇ ਗ੍ਰੈਂਡ ਫਾਦਰ ਸੀਗੇ, ਮੇਰੇ ਬਾਬਾ ਜੀ ਸੀਗੇ ਨਾ, ਉਹ ਆ ਗਏ, ਉਹ ਕਹਿੰਦੇ ਚਲੋ ਚਲੋ ਪੁੱਤ ਹੁਣ ਮੇਰਾ ਵੀ ਨਾਂ ਲੈ ਲਓ। ਤੇ ਉਹ ਮੰਮ ਨੂੰ ਕਹਿੰਦੇ ਏਦਾਂ ਬੱਚਿਆਂ ਨੂੰ ਆਹ ਏਦਾਂ ਦੱਸੀ ਦਾ, ਮੰਮ ਨੂੰ ਡਾਂਟ ਪਈ, ਤੇ ਮੰਮ ਕਹਿੰਦੀ ਨਹੀਂ, ਬਾਪੂ ਕਹਿੰਦੇ ਹੁੰਦੇ ਸੀ ਮੰਮ ਨੂੰ ਨਾ ਮੀਨਾ ਮੇਰੇ ਗ੍ਰੈਂਡ ਫਾਦਰ ਨੂੰ ਹਨਾ, ਮੰਮ ਹੁਣੀ ਬਾਪੂ ਜੀ ਏਦਾਂ ਨੀ ਕਿਹਾ ਸੀਗਾ ਵੀ, ਮੈਂ ਤਾਂ ਉਹ ਕਿਹਾ ਸੀ ਵੀ ਬਾਬੇ ਦਾ ਨਾਂ ਲਈ ਤਾਂ ਬਿਜਲੀ ਨੀ ਪੈਂਦੀ ਹੁੰਦੀ, ਤੇ ਇਹਨਾਂ ਨੇ ਵੀ ਸੋਚਿਆ ਵੀ ਬਾਬਿਆਂ ਦੀ ਕਹਿੰਦੀ ਆ। ਉਸ ਤੋਂ ਬਾਅਦ ਉਹਨਾਂ ਨੇ ਜਿੱਦਾਂ ਸਾਨੂੰ ਫਿਰ ਸਟੋਰੀ ਸੁਣਾਈ ਮੰਮ ਨੇ ਹਨਾ, ਵੀ ਉਹ ਬਿਜਲੀ ਕਿੱਦਾਂ ਬਣੀ ਸੀ ਤੇ ਕਿੱਦਾਂ ਉਹ ਪੈਂਦੀ ਆ, ਜੇ ਕਿੱਦਾਂ ਉਹ ਤੋਂ ਬਚ ਸਕਦੇ ਆ ਹਨਾ, ਤੇ ਉਹ ਫਿਰ ਬਾਅਦ ਦੇ ਵਿੱਚ ਸਟੋਰੀ ਦਾ ਪਤਾ ਲੱਗਾ। ਕਹਿੰਦਾ ਮਤਲਬ ਉਹ ਇੱਕ ਹਨਾ ਸਾਡੇ ਲਈ ਹਮੇਸ਼ਾ ਵਾਸਤੇ ਲਈ ਇੱਕ ਜੋਕ ਬਣ ਗਿਆ, ਸਾਰਿਆਂ ਨੇ ਹੱਸਣਾ ਕੀ ਹੋਣ ਹਨਾ, ਅੱਜ ਬਿਜਲੀ ਪੈਣੀ ਆ, ਰਾਜ ਹੋਣੀ ਸਾਰੇ ਬਾਬਿਆਂ ਦੇ ਨਾਂ ਜਪਣੇ। ਏਦਾਂ ਦੀਆਂ ਗੱਲਾਂ ਵਾਜਦੇ ਨੀ ਬਚਪਨ ਚ ਹੋ ਜਾਂਦੀਆਂ ਜੀ ਜੀ, ਤੇ ਕਹਿੰਦੇ ਨੀ ਲਾਈਫ ਇਜ਼ ਲਰਨਿੰਗ, ਫਿਰ ਆਪਾਂ ਨੂੰ ਹੌਲੀ ਹੌਲੀ ਸਾਰੀਆਂ ਗੱਲਾਂ ਦਾ ਜਿੱਦਾਂ ਜਿੱਦਾਂ ਇਸ ਦੇ ਮੁਤਾਬਕ ਆਪਾਂ ਥੋੜਾ ਕੁਛ ਸਿੱਖਦੇ ਹਾਂ ਤੇ ਅੱਗੇ ਵੱਧਦੇ ਹਾਂ। ਬੀਬੀ ਤੁਸੀਂ ਜਦੋਂ ਤੁਹਾਨੂੰ ਇਹ ਤੁਹਾਡੀ ਮਾਮ ਨੇ ਕਿਹਾ ਸੀਗਾ, ਉਹ ਤੁਸੀਂ ਆਪਦੇ ਨਾਨਕਿਆਂ ਦੇ ਕੋਲ ਸੀਗੇ ਕਿ ਆਪਣੇ ਦਾਦਕਿਆਂ ਦੇ ਘਰ ਸੀਗੇ? ਨਹੀਂ, ਅਸੀਂ ਸੀਗੇ ਤਾਂ ਘਰੇ ਹੀ ਹਨਾ। ਅੱਛਾ, ਤੇ ਲੇਕਿਨ ਸਾਡੇ ਮਾਮੇ ਹੁਣ ਮਾਮੇ ਮੇਰਾ ਮਾਮਾ ਆਇਆ ਸੀ। ਅੱਛਾ ਅੱਛਾ, ਠੀਕ ਹੈ। ਤੇ ਕਰਕੇ ਮਾਮ ਹੁਣੀ ਕਹਿੰਦੇ ਵੀ ਮਾਮੇ ਨੀ ਇਕੱਠੇ ਹੋਣੇ ਚਾਹੀਦੇ, ਤੇ ਤੁਸੀਂ ਹਨਾ ਬਾਬੇ ਦਾ ਨਾਂ ਲਓ, ਤੇ ਮੈਂ ਅਸੀਂ ਸਮਝ ਲਿਆ ਬਾਬਿਆਂ ਦੇ ਨਾਂ ਲੈਣੇ ਆ। ਹਾਂਜੀ ਹਾਂਜੀ, ਤੇ ਕਹਿੰਦੇ ਰਾਤ ਉੱਥੇ ਵੀ ਨੀ ਬਿਜਲੀ ਪਊਗੀ, ਤੇ ਜਿੱਦਾਂ ਕਈ ਚੀਜ਼ਾਂ ਉਹਨਾਂ ਨੇ ਦੱਸੀਆਂ ਸੀਗੀਆਂ, ਤੇ ਬਾਅਦ ਚ ਪਤਾ ਲੱਗਾ ਵੀ ਦਿਮਾਗ ਚ ਰਹਿ ਜਾਂਦੀਆਂ, ਫਿਰ ਜਦੋਂ ਵੀ ਕਿਤੇ ਤੁਸੀਂ ਬੈਠੇ ਹੋ ਤੁਹਾਨੂੰ ਚੇਤਾ ਆ ਜਾਂਦਾ, ਤੇ ਉਹ ਇੱਕ ਕਿਸਮ ਦਾ ਯੂ ਨੋ ਸੁਨਹਿਰੀ ਯਾਦ ਹੀ ਬਣ ਜਾਂਦੀ, ਗੋਲਡਨ ਮੈਮਰੀ ਬਣ ਜਾਂਦੀ, ਜਿਹੜਾ ਗੋਲਡਨ ਮੈਮਰੀ, ਕਿਉਂਕਿ ਉਸ ਟਾਈਮ ਤੇ ਜਦੋਂ ਆਪਾਂ ਜੰਗ ਹੁੰਦੇ ਆ ਵੀ ਡੋਂਟ ਟੇਕ ਐਨੀਥਿੰਗ ਸੀਰੀਅਸਲੀ ਹਨਾ, ਤੇ ਵੈਸੇ ਤਾਂ ਸਾਨੂੰ ਪਤਾ ਵੀ ਨਹੀਂ ਸੀ ਇਹ ਸਟੋਰੀ, ਬਾਅਦ ਵਿੱਚ ਫਿਰ ਉਹਨਾਂ ਮਾਮੂ ਨੇ ਸਮਝਾਈ ਸੀ। ਹਾਂਜੀ ਹਾਂਜੀ, ਸੋ ਐਵਰੀ ਡੇ ਆਪਾਂ ਸਿੱਖਦੇ ਹਾਂ ਕੁਛ ਨਾ ਕੁਛ ਹਨਾ। ਬਿਲਕੁਲ, ਦੇਖੋ ਇੱਦਾਂ ਹੁੰਦੀ, ਥੈਂਕ ਯੂ ਵੈਰੀ ਮੱਚ, ਔਰ ਤੁਸੀਂ ਫਿਰ ਵੀ ਅਗਲੇ ਪ੍ਰੋਗਰਾਮਾਂ 'ਚ ਵੀ ਆਉਣਾ, ਐਂਡ ਇਫ ਯੂ ਫੀਲ ਕੰਫਰਟੇਬਲ ਯੂ ਵਾਂਟ ਟੂ ਸੇ ਸਮਥਿੰਗ ਇਨ ਇੰਗਲਿਸ਼, ਯੂ ਆਰ ਵੈਲਕਮ। ਹਾਂਜੀ, ਠੀਕ ਆ ਜੀ, ਥੈਂਕ ਯੂ, ਓਕੇ ਜੀ, ਥੈਂਕ ਯੂ ਫੋਰ ਯੋਰ ਕਾਲ। ਵੀਰੋ, ਭੈਣੋ, ਭਰਾਵੋ, ਦੋਸਤੋ, ਮਿੱਤਰੋ, ਬੱਚਿਆਂ ਨੂੰ ਗੁਜ਼ਾਰਿਸ਼ ਹੈ ਕਿ ਅਗਰ ਕਿਸੇ ਵੇਲੇ ਉਹਨਾਂ ਨੂੰ ਪੰਜਾਬੀ ਬੋਲਣ ਵਿੱਚ ਕੋਈ ਦਿੱਕਤ ਆਉਂਦੀ ਹੋਵੇ ਅਤੇ ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਹੋਵੇ, ਅਤੇ ਉਹ ਅਗਰ ਕੋਈ ਆਪਣੀ ਗੋਲਡਨ ਮੈਮਰੀ ਇੰਗਲਿਸ਼ ਦੇ ਵਿੱਚ ਵੀ ਸਾਡੇ ਨਾਲ ਗੱਲਬਾਤ ਕਰਕੇ ਸਾਨੂੰ ਦੱਸਣੀ ਚਾਹੁਣ, ਤਾਂ ਦੇ ਆਰ ਵੈਰੀ ਵੈਲਕਮ।
we are willing to listen, or sade majority ਜਿਹੜੇ ਲਿਸਨਰਸ ਹਨ ਉਹ ਇੰਗਲਿਸ਼ ਵਿੱਚ ਵੀ ਸੁਣ ਸਕਦੇ ਹਨ, ਗੱਲਬਾਤ ਕਰ ਸਕਦੇ ਹਨ। ਹਾਂਜੀ, ਕਾਲਰ ਹੋਰ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਲੀਡਸ ਤੋਂ ਬੋਲਦੇ ਹਾਂ, ਬਹੁਤ ਸੋਹਣਾ ਪ੍ਰੋਗਰਾਮ ਆ ਤੁਹਾਡਾ ਜਿਹੜਾ ਚੱਲ ਰਿਹਾ। ਥੈਂਕ ਯੂ। ਤੁਸੀਂ ਮਾਮੇ ਭਾਂਜੇ ਬਾਰੇ ਪੁੱਛਿਆ ਵੀ। ਹਾਂਜੀ ਬੀਬੀ ਜੀ, ਇੱਦਾਂ ਸਾਡੇ ਕੋਲ ਇੱਕ ਮਿੰਟ ਆ, ਤੁਸੀਂ ਇੱਕ ਮਿੰਟ ਦੇ ਵਿੱਚ ਸਾਨੂੰ ਜਿਹੜੀ ਗੱਲਬਾਤ ਦੱਸ ਦਿਓ, ਕਿਉਂਕਿ ਸਾਡਾ ਪ੍ਰੋਗਰਾਮ ਖਤਮ। ਹਾਂਜੀ ਕਰੋ। ਇਹ ਬਸ ਇਹੀ ਸੀਗਾ, ਜਦੋਂ ਕੰਸ ਨੇ ਆਪਣੀ ਭੈਣ ਨੂੰ ਤੇ ਭਣੋਈਏ ਨੂੰ ਜੇਲ੍ਹ ਦੇ ਵਿੱਚ ਛੱਡਿਆ, ਆਕਾਸ਼ਵਾਣੀ ਹੋਈ ਨਾ। ਹਾਂਜੀ, ਉਸ ਵੇਲੇ ਬਿਜਲੀ ਗੜਕੀ ਸੀ, ਉਸਨੇ ਕਿਹਾ ਕਿ ਮਾਮੇ ਭਾਂਜੇ ਤੇ ਜ਼ਰੂਰ ਮਤਲਬ ਜਿਹੜੀ ਬਿਜਲੀ ਆ ਇਹ ਪਏਗੀ। ਜੀ ਜੀ। ਜੋ ਤੂੰ ਇਹ ਕੰਮ ਕਰਦਾ ਨਾ, ਹੱਥ ਚੱਕੀ ਆ ਆਪਣੀ ਭੈਣ ਦੇ ਉੱਪਰ ਔਰ ਭਣੋਈਏ ਦੇ ਉੱਪਰ, ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ, ਤੇ ਇਹ ਇੱਕ ਦਿਨ ਤੇਰੇ ਉੱਪਰ ਜ਼ਰੂਰ ਇਹ ਬਿਜਲੀ ਜਿਹੜੀ ਹੈ ਇਹ ਗੜਕੇਗੀ। ਉਸ ਵੇਲੇ ਉਹਨਾਂ ਨੇ ਮਤਲਬ ਜਿਹੜੀ ਬਿਜਲੀ ਗੜਕੀ ਸੀ ਉਹਨੇ ਸਰਾਪ ਦਿੱਤਾ ਸੀਗੇ ਕਿ ਜਦ ਵੀ ਤੁਸੀਂ ਦੋਨੇ ਇਕੱਠੇ ਹੋਵੋਗੇ ਨਾ ਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਭਾਣਾ ਵਰਤੇਗਾ ਜਿਹੜਾ ਕਿ ਇੱਕ ਰਹੇਗਾ, ਜਾਂ ਮਾਮਾ ਰਹੇਗਾ ਜਾਂ ਭਾਣਜਾ ਰਹੇਗਾ। ਤੇ ਕ੍ਰਿਸ਼ਨ ਜਦੋਂ ਪੈਦਾ ਵੀ ਹੋਏ ਸੀ ਉਹਨਾਂ ਨੇ ਪੁੱਠੀਆਂ ਦੰਦੀਆਂ ਕੱਢੀਆਂ ਸੀ, ਤੇ ਜੋ ਬ੍ਰਾਹਮਣ ਪੂਜਨਕ ਸੀ। ਸਾਡਾ ਟਾਈਮ ਇੱਥੇ ਖਤਮ ਹੋ ਗਿਆ। ਓਕੇ ਜੀ, ਅਗਲੇ ਹਫ਼ਤੇ ਫਿਰ ਆ ਕੇ ਸੁਣਾ ਦਿੰਦੀ। ਹਾਂਜੀ, ਥੈਂਕ ਯੂ ਜੀ, ਥੈਂਕ ਯੂ ਤੁਹਾਡਾ ਸਾਰਿਆਂ ਦਾ, ਜਿਹੜੇ ਵੀ ਕਾਲਰ ਆਏ ਆਪਣੀ ਗੱਲਬਾਤ ਸੁਣਾਈ, ਅਤੇ ਇਸੇ ਤਰ੍ਹਾਂ ਹੀ ਮੈਨੂੰ ਉਮੀਦ ਰਹੇ ਕਿ ਅਗਲੇ ਹਫ਼ਤੇ ਵੀ ਤੁਸੀਂ ਇਸ ਸ਼ੋਅ ਦੇ ਵਿੱਚ ਆ ਕੇ ਹੋਰ ਗੱਲਾਂ ਸੁਣਾਓਗੇ। ਥੈਂਕ ਯੂ ਵੈਰੀ ਮੱਚ, ਔਰ ਸਾਡਾ ਟਾਈਮ ਇੱਥੇ ਖਤਮ ਹੁੰਦਾ ਹੈ। ਮੈਨੂੰ ਦਿਓ ਇਜਾਜ਼ਤ, ਅਤੇ ਆਪੋ ਆਪਣਾ ਰੱਖਿਓ ਖਿਆਲ, ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।